मित्रा प्यारियां नूं चंद ते सितारियां नूं ते जस पंजाबी देखण वाले तुहानूं सारियां नूं मेरे वालों जाने कि जगतार सिंह जग्गी वालों प्यार भरी सत श्री अकाल नमस्कार आदाब सलाम हैलो हाय ते नाल दी नाल बहुत बहुत निघा स्वागत अज्ज दे इस खास प्रोग्राम दे विच। जिन्हें भी जस पंजाबी देख रहे हैं जां पंजाबी माँ बोली नूं प्यार करन वाले पंजाबी ने उन्हां वास्ते ये प्रोग्राम है मंडे टू फ्राइडे तुहाडे लई लैके आउणा लाइव प्रोग्राम हुंदा तकरीबन ते और तुहाडियां कालां जिहड़ियां है वो इहदे च शामिल कीतियां जांदियां। पर अज्ज दे प्रोग्राम दे विच मैं माफ़ी चाहुंदा कालां नहीं शामिल कीतियां जाणगियां क्योंकि कैलीफोर्निया दे विच भी शेड्यूल काफ़ी बिजी हो गया। एक तो जिहड़ा असीं 16 अक्तूबर नूं करवा रहे हैगे आं एल ए दे विच ईवेंट किमी वर्मा ते असीं जस टी वी वाले रल के मिस एंड मिसिज पंजाबन USA उधर काफ़ी टाइम देना पैंदा ऑडिशन वगैरह चलते हैं आने वाले समय च रिहर्सलां शुरू हो जाणगियां ते नाल दी नाल असीं एक होर अज कीता प्रोग्राम जिहड़ा नवा उलीकिया हैगा वह भी दर्शकों नाल साझा कर लैंदे आ ते उहदी भी तैयारी नाल नाल चल रही है। फ्रेजनो दे विच 30 अक्टूबर नूं जिहड़ा टावर थिएटर हैगा जी उहदे विच सतिंदर सरताज दा शो जिहड़ा वह करवा रहे हैं असी जिहड़े एक्सक्लूसिव मीडिया पार्टनर हैगे आ ते करवाउण वाले हैगे ने जी 777 एंटरटेनमेंट जिहड़े AD सोढ़ी ते मोनिका सोढ़ी बड़े लंबे समय तो शोआं दे विच हैगे ने और बहुत सारे वड्डे शो हिंदी शो उन्होंने कराए ने ते हुण असीं 30 अक्टूबर नूं फ्रेजनो दे विच टावर थिएटर दे विच सतिंदर सरताज दा शो जिहड़ा वह असीं कराउण जा रहे हैं। सो इस करके थोड़ा बिजी है विच विच प्रोग्राम जिहड़ा रिकॉर्डड तुहाडे रूबरू होएगा पर जिदन प्रोग्राम रिकॉर्डड होएगा साडे दर्शक भली भांत जाणदे ने कालां सानूं उदण वी बहुत आउंदियां ने हालांकि प्रोग्राम दे विच लाइव नहीं लिखिया हुंदा पर साडे स्टूडियो दीयां कालां जदों असीं आ के देखी दीआं अगले दिन तां स्टूडियो दे कालां उस समें दीआं बहुत सारियां मिस कालां इहदे विच आईआं हुंदियां ते जां फिर कॉल जिहड़ी आ उह सिद्धी मेरे फोन दे उपर साडे दर्शक कर लैंदे ने सैल फोन दे उपर। सो अज असीं गल जिहड़ी करांगे प्रोग्राम दी जिवें मैं पहलां वी करदा हुंदा कि प्रोग्राम जदों रिकॉर्डड वी होवे बेशक तुहाडियां कालां शामिल नहीं हुंदियां पर प्रोग्राम दे विच कोई कमी नहीं हुंदी। प्रोग्राम दे विच असीं पूरी इनफॉर्मेशन देने की कोशिश करी दी है अवेयर करने की कोशिश करी दी है थोड़ा बहुत चलो हासा ठट्ठा भी कई बार हुंदा वो भी करने की कोशिश करी दी है। अज दा प्रोग्राम भी इदां ही होएगा क्योंकि मेरे नाल मेहमान जिहड़े जुड़े ने अज वो भी पंजाब वास्ते चिंतित ने पंजाबीयत वास्ते चिंतित ने ते पंजाबियों वास्ते भी चिंतित ने वो भी समय समय से पंजाब वास्ते हादा नारा मारते हैं पंजाब के भले की गल करते हैं ना दी नाल सोशल सेवा की असी गल करिए समाज सेवा की गल करिए भी वो समय समय से वक् वक् काम करते रहते हैं। इन्हों असी गाहे वगाहे स्काइप के उपर लईदा आस्ट्रेलिया दे विचों एडिलेड शहर के रेंदे ने और साडे पुराने मित्र भी ने ते मीडिया दे विच भी बड़े लंबे समय तो काम कर रहे हैं राबता मीडिया इन्हां दा अपना हैगा बहुत वधिया वधिया विचार है सोशल मीडिया ते भी दिंदे रहिंदे ने ते अज असीं इन्हां नाल विचार करांगे जी पंजाब बारे पहलां आस्ट्रेलिया दे हाल चाल जाणांगे ते उस तो बाद गल करांगे पंजाब दी पंजाबियों की ते पंजाबीयत दी। जुड़दे हैं जी रॉबी बैनीपाल साहब साडे नाल आस्ट्रेलिया तो स्काइप ते गल करदे उन्हां नाल। जी रॉबी साहब सत श्री अकाल स्वागत बहुत बहुत ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆਸਟ੍ਰੇਲੀਆ ਵੱਲੋਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹ ਜੀ ਵਾਹ ਇੱਕ ਤਾਂ ਬੜਾ ਵਧੀਆ ਲੱਗਦਾ ਜਦੋਂ ਨਾ ਆਪਾਂ ਬਿਲਕੁਲ ਹੀ ਮੇਰੇ ਖਿਆਲ ਦੁਨੀਆ ਦੇ ਜਿਹੜੇ ਸਭ ਤੋਂ ਪਹਿਲਾਂ ਵੀ ਆਪਾਂ ਗੱਲ ਕੀਤੀ ਸਭ ਤੋਂ ਪਹਿਲਾਂ ਸੂਰਜ ਜਿਹੜਾ ਚੜ੍ਹਦਾ ਉੱਧਰ ਤੁਸੀਂ ਹੈਗੇ ਹੋ ਅਤੇ ਸਭ ਤੋਂ ਬਾਅਦ ਦੇ ਵਿੱਚ ਜਿਹਨਾਂ ਨੂੰ ਮੌਕਾ ਮਿਲਦਾ ਸਾਡੇ ਕੈਲੀਫੋਰਨੀਆ ਦੇ ਵਿੱਚ ਸਭ ਤੋਂ ਬਾਅਦ ਸੂਰਜ ਆਉਂਦਾ ਅਤੇ ਸਭ ਤੋਂ ਬਾਅਦ ਹੀ ਸ਼ਿਪ ਦਾ ਵੀ ਆ ਅਤੇ ਬੜਾ ਵਧੀਆ। ਹਾਂਜੀ ਇੰਗਲੈਂਡ ਵਾਲੀ ਫੀਲਿੰਗ ਆ ਜਾਂਦੀ ਆ ਕਹਿੰਦੇ ਚੜ੍ਹਦਾ ਤੇ ਛਿਪਦਾ ਸੂਰਜ ਇੰਗਲੈਂਡ ਦੇ ਝੰਡੇ ਥੱਲੇ ਚੜ੍ਹਦਾ ਹੈਗਾ ਤੇ ਸਾਨੂੰ ਇਹ ਹੁੰਦਾ ਵੀ ਪੰਜਾਬੀਆਂ ਦੇ ਪਿਆਰ ਦੇ ਥੱਲੇ ਸੂਰਜ ਚੜ੍ਹਦਾ ਵੀ ਆ ਤੇ ਛਿਪਦਾ ਵੀ ਆ ਬਹੁਤ ਵਧੀਆ ਲੱਗਦਾ। ਵੈਸੇ ਆਪਾਂ ਗੱਲਬਾਤ ਕਰਨ ਤੋਂ ਪਹਿਲਾਂ ਨਾਰਵੇ ਦੇ ਵਿੱਚ ਅਸੀਂ ਗਏ ਸੀਗੇ ਰੋਬੀ ਜੀ ਤੁਹਾਨੂੰ ਵੀ ਸ਼ਾਇਦ ਜਾਣਕਾਰੀ ਹੋਏਗੀ ਉੱਥੇ ਇੱਕ ਵਰਲਡ ਐਂਡ ਨਾਮ ਦੀ ਜਗ੍ਹਾ ਹੈਗੀ ਆ ਘੁੰਮਣ ਫਿਰਨ ਵਾਲੀ ਟੂਰਿਸਟ ਪਲੇਸ ਵਰਲਡ ਐਂਡ ਅਤੇ ਅਸੀਂ ਉੱਥੇ ਗਏ ਪੁੱਛਿਆ ਉਹਨਾਂ ਨੇ ਵੀ ਇੱਥੇ ਵਰਲਡ ਐਂਡ ਕਿਉਂ ਹੈ ਉਹ ਕਹਿੰਦੇ ਜੀ ਇੱਥੇ ਅੱਗੇ ਸਮੁੰਦਰ ਹੀ ਸਮੁੰਦਰ ਅਚਾਰ ਛਪੇਰੇ ਔਰ ਜੁਲਾਈ ਦੇ ਮਹੀਨੇ ਕੁਝ ਦਿਨ ਐਸੇ ਹੁੰਦੇ ਨੇ ਇੱਥੇ ਜਦੋਂ ਸੂਰਜ ਇਉਂ ਇਉਂ ਕਹਿ ਲਓ ਵੀ ਛਿਪਦਾ ਹੀ ਨਹੀਂ ਇੱਕ ਪਾਸੇ ਦੇਖੋਗੇ ਤੁਸੀਂ ਸੂਰਜ ਛਿਪਿਆ ਅਤੇ ਨਾਲ ਦੀ ਨਾਲ ਦੂਜੇ ਪਾਸੇ ਚੜ੍ਹ ਪੈਂਦਾ ਜਾਣੀ ਕਿ ਰਾਤ ਉੱਥੇ ਹੁੰਦੀ ਨਹੀਂ ਸ਼ਾਇਦ ਇਹ ਵੀ ਇੱਕ ਵੱਖਰੀ ਜਾਣਕਾਰੀ ਸਾਡੇ ਦਰਸ਼ਕਾਂ ਵਾਸਤੇ ਹੈਗੀ। ਅੱਛਾ ਆਪਾਂ ਗੱਲ ਕਰੀਏ ਜੀ ਪਹਿਲਾਂ ਫਿਰ ਕੀ ਹਾਲ ਚਾਲ ਆਸਟ੍ਰੇਲੀਆ ਦਾ ਜੀ ਤੁਹਾਡਾ ਨਿਊਜ਼ੀਲੈਂਡ ਆਸਟ੍ਰੇਲੀਆ ਤੁਸੀਂ ਕਾਫੀ ਵਿਚਰਦੇ ਹੋ। ਹਾਂਜੀ ਨਿਊਜ਼ੀਲੈਂਡ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਵਿੱਚ ਕੁਝ ਕੇਸ ਆਏ ਨੇਗੇ ਉੱਥੇ ਲੋਕਡਾਊਨ ਹੋਇਆ ਬੜਾ ਕੁਇਕਲੀ ਤੇ ਉਹ ਨਿਊਜ਼ੀਲੈਂਡ ਵਾਲੀ ਜਿਹੜੀ ਸਾਡੀ ਉੱਥੋਂ ਦੀ ਜਿਹੜੀ ਪ੍ਰਾਈਮ ਮਿਨਿਸਟਰ ਹੈਗੀ ਉਹ ਬੜੀ ਐਕਟਿਵ ਆ ਬਹੁਤ ਐਕਟਿਵਲੀ ਐਕਟ ਕਰਦੀ ਆ ਸਾਰੀਆਂ ਚੀਜ਼ਾਂ ਦੇ ਉੱਪਰ। ਨਿਊ ਸਾਊਥ ਵੇਲਜ਼ ਨੇ ਥੋੜ੍ਹਾ ਡਿਲੇ ਕੀਤਾ ਉਸ ਦੇ ਵਿੱਚ ਲੋਕਡਾਊਨ ਦੇ ਵਿੱਚ ਉਹਦਾ ਉਹਨਾਂ ਨੂੰ ਰਿਜ਼ਲਟ ਅਜੇ ਤੱਕ ਭੁਗਤਣਾ ਪੈ ਰਿਹਾ ਵਿਕਟੋਰੀਆ ਸਫ਼ਰ ਕਰ ਰਿਹਾ
ਨਿਊ ਸਾਊਥ ਵੇਲ ਨਾਰਦਰਨ ਟੈਰੀਟਰੀ ਸਟੇਟ ਦੇ ਵਿੱਚ ਥੋੜੇ ਕੇਸ ਹੋਏ ਨੇ, ਥੋੜੇ ਹਿਲਜੁਲ ਹੋਈ ਸੀਗੀ, ਪਰ ਸਾਊਥ ਆਸਟ੍ਰੇਲੀਆ ਜਿੱਥੇ ਮੈਂ ਬੈਠਾ ਇਹ ਸਟੇਟ ਸ਼ੁਰੂ ਤੋਂ ਹੀ ਕਾਫੀ ਸੇਫ ਰਹੀ ਹੈ। ਐਕਸ਼ਨ ਬਹੁਤ ਕੁਇਕਲੀ ਲੈਂਦੇ ਨੇ ਇੱਥੇ, ਤੇ ਇੱਕ ਬੜੇ ਲਿਮਿਟਡ ਲੋਕ ਨੇਗੇ, ਲਿਮਿਟਡ ਲੋਕ ਨੇ ਤੇ ਬਜ਼ੁਰਗ ਬਹੁਤ ਨੇ ਇੱਥੇ ਆ ਕੇ। ਜਦੋਂ ਕੋਈ ਇੰਗਲੈਂਡ ਤੋਂ ਜਾਂ ਯੂਰੋਪੀਅਨ ਕੰਟਰੀਜ਼ ਤੋਂ ਜਾਂ ਇੱਥੋਂ ਦੀਆਂ ਵੀ ਦੂਜੀਆਂ ਸਟੇਟਾਂ ਦੇ ਵਿੱਚੋਂ ਲੋਕ ਇੱਥੇ ਆ ਕੇ ਵੱਸ ਜਾਂਦੇ ਨੇ, ਇੱਥੋਂ ਦਾ ਜਿਹੜਾ ਇਨਵਾਇਰਮੈਂਟ ਆ ਉਹ ਗੋਡਿਆਂ ਦੇ ਜਿਹੜੇ ਜੁਆਇੰਟ ਦੇ ਵਿੱਚ ਦਰਦ ਵਗੈਰਾ ਉਹਨਾਂ ਉਹ ਬਹੁਤ ਘੱਟ ਹੁੰਦਾ ਲੋਕਾਂ ਨੂੰ, ਜਿਹੜੀ ਅੱਛਾ ਮੋਬਿਲਿਟੀ ਹੈਲਪ ਮਿਲਦੀ ਆ ਜਿਹੜਾ ਇਨਵਾਇਰਮੈਂਟ ਆ ਇੱਥੋਂ ਦਾ, ਤਾਂ ਉਹਦੇ ਕਰਕੇ ਇੱਕ ਤਾਂ ਏਜਡ ਜ਼ਿਆਦਾ ਨੇ ਇੱਥੇ, ਮੈਚਿਓਰ ਲੋਕ ਨੇ ਉਹ ਜੀ ਸਮਝਦੇ ਨੇ ਉਸ ਗੱਲ, ਤੇ ਬਾਕੀ ਜਿਨ੍ਹਾਂ ਦੇ ਬਜ਼ੁਰਗ ਹੁੰਦੇ ਨੇ ਉਹ ਵੀ ਸਮਝਦੇ ਨੇ ਵੀ ਜੇ 70+ ਵਾਲੇ ਦੇ ਉੱਤੇ ਅਟੈਕ ਹੋ ਗਿਆ ਵੀ ਉਹਨੇ ਛੱਡਣਾ ਕੋਈ ਨਹੀਂ ਹੈ, ਤਾਂ ਉਹ ਮਤਲਬ ਹੁਣ ਜੇ ਦੇਖਿਆ ਜਾਵੇ ਗਵਰਨਮੈਂਟ ਨੇ ਲੋਕਲ ਨੇ ਕਿਹਾ ਹੋਇਆ ਜੱਗੀ ਜੀ ਕਿ ਮਾਸਕ ਪਹਿਨਣ ਦੀ ਕੋਈ ਜ਼ਰੂਰਤ ਨਹੀਂ, 50% ਫਿਰ ਵੀ ਮਾਸਕ ਪਹਿਨ ਕੇ ਤੁਰੇ ਫਿਰਦੇ ਨੇ। ਸੋ ਚੰਗੀ ਗੱਲ ਹੈ, ਹਾਂ ਬੜਾ ਚੰਗਾ, ਉਹਦੇ ਕਰਕੇ ਅੱਛਾ ਹੀ ਅਸੀਂ ਲੋਕ ਅੱਛਾ ਇੱਕ ਰੋਬੀ ਸਾਹਿਬ, ਜਿਹੜਾ ਡੈਲਟਾ ਵੈਰੀਐਂਟ ਦੀ ਅਸੀਂ ਗੱਲ ਕਰ ਰਹੇ ਹਾਂ ਉਹਦੀ ਨਹੀਂ ਕੋਈ ਸਮਝ ਆ ਰਹੀ ਵੀ ਡੈਲਟਾ ਵੈਰੀਐਂਟ ਕੀ ਹੈ, ਇਹ ਕੋਈ ਕੇਸ ਤੁਹਾਡੇ ਜਾਣ ਪਛਾਣ ਦੇ ਜਾਂ ਕਿਤੇ, ਮੈਂ ਇੱਥੇ ਹੋਸਪਿਟਲ ਦੇ ਵਿੱਚ ਗੱਲ ਕਰਦੇ, ਸਾਡੇ ਹੁਣ ਕੁੜੀ ਹੈਗੀ ਵਾਕਫ ਆਰਟਿਸਟ ਦੀ ਹੈਗੀ ਹੈ ਅਤੇ ਉਹ ਹੋਸਪਿਟਲ 'ਚ ਕੰਮ ਕਰਦੀ ਹੈ, ਹੈੱਡ ਹੈਗੀ ਉੱਥੇ ਨਰਸਾਂ ਦੀ, ਅਤੇ ਉਹ ਪਹਿਲਾਂ ਤਾਂ ਕਹਿੰਦੇ ਵੀ ਇੱਕ ਦਿਨ 'ਚ 34-34 ਡੈੱਡ ਬੋਡੀਆਂ ਅਸੀਂ ਦੇਖੀਆਂ ਸਾਡੇ ਹੱਥਾਂ ਵਿੱਚੋਂ ਨਿਕਲੀਆਂ ਪਹਿਲੇ ਸਮੇਂ ਦੇ ਵਿੱਚ, ਹੁਣ ਕਹਿੰਦੇ ਵੀ ਕੇਸ ਇੱਕਾ ਦੁੱਕਾ ਆਉਂਦਾ, 14 ਕੇਸ ਹੁਣ ਨਵੇਂ ਆਏ ਨੇ, ਕੱਲ੍ਹ ਦੀ ਗੱਲ ਉਹਨੂੰ ਦੱਸੀ ਆ, ਅਤੇ ਮੈਂ ਕਿਹਾ ਵੀ ਉਹਦੇ 'ਚੋਂ ਡੈਲਟਾ ਵੈਰੀਐਂਟ ਕੀ ਸੀ, ਉਹ ਕਹਿੰਦੇ ਵੀ ਡੈਲਟਾ ਵੈਰੀਐਂਟ ਕੋਈ ਨਹੀਂ। ਅਗਲਾ ਕੁਐਸਚਨ ਮੈਂ ਇਹ ਕੀਤਾ ਵੀ ਉਹਦੇ 'ਚੋਂ ਕਿੰਨੇ ਵੈਕਸੀਨੇਟਡ ਸੀਗੇ ਅਤੇ ਕਿੰਨੇ ਨੋਨ ਵੈਕਸੀਨੇਟਡ ਸੀ, ਉਹ ਕਹਿੰਦੇ ਵੀ 14 ਦੇ ਵਿੱਚੋਂ 13 ਉਹ ਸੀ ਜਿਨ੍ਹਾਂ ਨੇ ਵੈਕਸੀਨੇਸ਼ਨ ਨਹੀਂ ਦਵਾਈ ਹੋਈ, ਇੱਕ ਉਹ ਸੀ ਜਿਹਨੂੰ ਇੱਕ ਲੱਗੀ ਸੀ। ਸੋ ਤੁਹਾਡੇ ਇਹਦੇ ਇਹਦੇ ਬਾਰੇ ਕੀ ਵਿਚਾਰ ਨੇ, ਡੈਲਟਾ ਵੈਰੀਐਂਟ ਹੈ ਕੋਈ ਚੀਜ਼ ਵਾਕਿਆ ਹੀ ਖਤਰਨਾਕ ਕੋਈ ਕਿਤੇ ਜਾਣ ਪਛਾਣ ਦੇ ਵਿੱਚ, ਜਾਂ ਇਹ ਕ੍ਰੀਏਟ ਕੀਤੀ ਲੱਗਦੀ, ਕਿਤੇ ਕਿਤੇ ਇਹ ਲੱਗਦਾ ਵੀ ਇਹ ਗੌਰਮੈਂਟਾਂ ਨੇ ਕ੍ਰੀਏਟ ਕੀਤੀ ਹੈ ਤਾਂ ਕਿ ਸਾਰੇ ਲੋਕ ਵੈਕਸੀਨੇਟਡ ਹੋ ਜਾਣ, ਤੁਹਾਡਾ ਕੀ ਵਿਚਾਰ ਹੈ? ਕਹਿੰਦੇ ਹੁੰਦੇ ਨੇ ਨਾ ਕਿ ਵੀ ਬਾਹਰ ਕੁੱਤਾ ਆ ਗਿਆ ਉਹ ਤੋਂ ਲੋਕ ਡਰਦੇ ਨਹੀਂ, ਫਿਰ ਉਹ ਕਹਿੰਦੇ ਨੇ ਸ਼ੇਰ ਆ ਗਿਆ, ਮੇਰੇ ਖਿਆਲ ਦੇ ਫਿਰ ਬੰਦਾ ਡਰ ਜਾਂਦਾ ਕਿਉਂਕਿ ਸ਼ੇਰ ਦਾ ਦਬਦਬਾ ਜ਼ਿਆਦਾ ਹੁੰਦਾ। ਮੈਨੂੰ ਇਹ ਲੱਗਦਾ ਕਿ ਸਪਰੈਡ ਇਹ ਵਾਇਰਸ ਉਸੇ ਤਰੀਕੇ ਨਾਲ ਹੀ ਹੁੰਦਾ ਜੀ, ਤੇ ਜੇ ਕ੍ਰੀਏਟ ਵੀ ਕੀਤਾ ਹੋਇਆ ਤਾਂ ਉਹਨਾਂ ਦਾ ਮਕਸਦ ਇਹ ਆ ਕਿ ਲੋਕਾਂ ਦੇ ਵਿੱਚੋਂ ਡਰ ਪੈਦਾ ਕੀਤਾ ਜਾਵੇ ਕਿ ਇਹ ਬਹੁਤ ਖਤਰਨਾਕ ਆ ਵੀ ਪਹਿਲਾਂ ਵਾਲੇ ਦਾ ਜਿਹੜਾ ਉਹਨਾਂ ਨੂੰ ਲੱਗਿਆ ਕਿਤੇ ਫੀਲ ਹੋਇਆ, ਬਟ ਐਟ ਦ ਐਂਡ ਇਹਨੇ ਤੁਹਾਡੀ ਚੈਸਟ ਨੂੰ ਤੁਹਾਡੇ ਅੰਦਰ ਜਿਹੜਾ ਲੰਗਸ ਨੇ ਉਹਨਾਂ ਨੂੰ ਇੰਪੈਕਟ ਕਰਨਾ। ਲੰਗਸ ਤਾਂ ਅਸੀਂ ਜੇ ਕਿਤੇ ਥੋੜਾ ਧੂੰਏ ਹੋਵੇ ਜਾਂ ਕੋਈ ਉਦਾਂ ਦੀ ਥੋੜੀ ਹੁੰਦਾ ਤਾਂ ਔਖਾ ਸਾਹ ਲੈਣਾ ਪੈ ਜਾਵੇ, ਨੱਕ ਤੇ ਅਸੀਂ ਨੱਕ ਨੂੰ ਬੰਦ ਕਰਕੇ ਰੱਖੀਏ ਕੁਛ ਸੈਕਿੰਡ ਤਾਂ ਸਾਨੂੰ ਔਖਾ ਹੋ ਜਾਂਦਾ, ਤਾਂ ਉਹ ਸਿਚੁਏਸ਼ਨ ਕਿੱਦਾਂ ਦੀ ਹੁੰਦੀ ਹੋਊਗੀ ਪੇਸ਼ੈਂਟ ਦੀ ਉਹ ਆਪਾਂ ਮਹਿਸੂਸ ਕਰ ਹੀ ਸਕਦੇ ਸਾਰੇ। ਅਤੇ ਇਹ ਸੋ ਆਉਣ ਵਾਲਾ ਟਾਈਮ ਕੀ ਲੱਗਦਾ ਤੁਹਾਨੂੰ, ਜਿੱਦਾਂ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਸ਼ਾਇਦ ਅਗਲੀ ਲਹਿਰ ਆਏਗੀ, ਪਰ ਅਸੀਂ ਇਹ ਦੇਖਿਆ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਲੋਕ ਜਿਹੜੇ ਨੋਰਮਲ ਕੋਵਿਡ ਸੀ ਉਹਨੂੰ ਤਾਂ ਹੁਣ ਫਰੈਂਡ ਹੀ ਸਮਝਣ ਲੱਗ ਪਏ ਵੀ ਇਹ ਤਾਂ ਫਰੈਂਡ ਹੀ ਕੋਈ ਨਹੀਂ ਯਾਰ, ਇਹ ਤਾਂ ਕੋਈ ਐਡੀ ਗੱਲ ਨਹੀਂ ਹੈਗੀ ਔਰ ਉਹਦੇ ਤੋਂ ਨਹੀਂ ਡਰਦੇ। ਅਤੇ ਆਉਣ ਵਾਲਾ ਸਮਾਂ ਤੁਹਾਨੂੰ ਕੀ ਲੱਗਦਾ, ਅਸੀਂ ਫਿਰ ਅਗਲੇ ਸੈਗਮੈਂਟ ਦੇ ਵਿੱਚ ਪੰਜਾਬ ਦੀ ਗੱਲ ਕਰਾਂਗੇ, ਇਸ ਸੈਗਮੈਂਟ 'ਚ ਅਸੀਂ ਜ਼ਰੂਰ ਲੋਕਾਂ ਨੂੰ ਅਵੇਅਰ ਕਰਾਂਗੇ ਵੈਕਸੀਨੇਸ਼ਨ ਜਿਹੜੀ ਹੈ ਲਵਾਉਣ ਵਾਸਤੇ, ਆਉਣ ਵਾਲੇ ਸਮੇਂ ਬਾਰੇ ਵਿਚਾਰ ਤੁਹਾਡੇ, ਆਸਟ੍ਰੇਲੀਆ ਦੀ ਗੱਲ ਕਰ ਲਈਏ। ਹਾਂ ਮੈਂ ਹੀ ਸੋਚਦਾ ਹੁੰਦਾ ਸਾਡੇ ਇੱਥੇ ਗਵਰਨਮੈਂਟ ਵੈਕਸੀਨੇਸ਼ਨ ਜਦੋਂ ਵੀ ਤੁਸੀਂ ਜਾਂ ਤੁਸੀਂ ਟੈਸਟ ਕਰਾਉਣੇ ਹੋ 2 ਦਿਨ ਵਾਸਤੇ ਤੁਸੀਂ ਛੁੱਟੀ ਕਰਦੇ ਹੋ, 2 ਦਿਨ ਤੇ $400-500 ਪਰ ਹੈੱਡ ਪਰਸਨ ਨੂੰ ਦੇ ਰਿਹਾ, ਕਿੰਨੇ ਨੰਬਰ ਆਫ ਪੀਪਲ ਜਿਹੜੇ ਟੈਸਟਿੰਗ ਕਰਾ ਰਹੇ ਨੇ, ਗਵਰਨਮੈਂਟ ਕਿੰਨਾ ਪੈਸਾ ਥਰੋ ਆਊਟ ਕਰ ਰਹੀ ਹੈ, ਇਹਦਾ ਮਤਲਬ ਕੁਛ ਨਾ ਕੁਛ ਤਾਂ ਉਹਦੇ ਪਿੱਛੇ ਹੈ। ਸੋ ਸਾਨੂੰ ਸੀਰੀਅਸਲੀ ਸੋਚਣਾ ਚਾਹੀਦਾ, ਬੇਵਕੂਫ ਤਾਂ ਹੈ ਨਹੀਂ ਹੈ ਗਵਰਨਮੈਂਟ ਵਰਲਡ ਦੀ। ਸੋ ਇੱਕ ਬਹੁਤ ਵੱਡੀ ਵੱਡੀ ਚੀਜ਼ ਹੈ ਜਿਹੜੀ ਸਾਨੂੰ ਸਮਝ ਨਹੀਂ ਆ ਰਹੀ। ਸੋ ਦੂਸਰਾ ਇਹ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਤੁਸੀਂ ਕਹਿੰਦੇ ਹੋਗੇ ਕਿ ਪਹਿਲੇ ਵਾਲੇ ਤੋਂ ਡਰਦੇ ਨਹੀਂ ਲੋਕ, ਲੋਕ ਇੱਕ ਵਾਰੀ ਕਹਿੰਦੇ ਜੇ ਕਿਸੇ ਨੂੰ ਹੋ ਜਾਂਦਾ ਤੇ ਉਦੋਂ ਮੁੜ ਕੇ ਉਹ ਸਰਵਾਈਵ ਕਰ ਜਾਂਦਾ ਤੇ ਉਹਦੀ ਬਾਡੀ ਉਸ ਨੂੰ ਲਰਨ ਕਰ ਜਾਂਦੀ ਆ, ਉਹਨੂੰ ਉਹਦੀ ਕੋਡਿੰਗ ਜਾਣ ਜਾਂਦੀ ਆ, ਉਸ ਤੋਂ ਬਾਅਦ ਫਿਰ ਉਹ ਨਾਰਮਲ ਫਲੂ ਦੀ ਤਰ੍ਹਾਂ ਉਹਨੂੰ ਹੁੰਦਾ, ਬਟ ਉਹ ਟਰਾਂਸਪੋਰਟਰ ਜ਼ਰੂਰ ਰਹਿੰਦਾ ਇੱਕ ਤੋਂ ਦੂਜੇ ਨੂੰ ਪਹੁੰਚਾਉਣ ਦਾ। ਹੌਲੀ ਹੌਲੀ ਮੇਰੇ ਖਿਆਲ ਦੇ ਵਿੱਚ ਵਰਲਡ ਨੇ ਸਾਰੇ ਨੇ ਇਸ ਨੂੰ ਇਮਿਊਨਿਟੀ ਨੂੰ ਐਕਸੈਪਟ ਕਰ ਲੈਣਾ, ਜਿੱਦਾਂ ਖੰਘ ਜ਼ੁਕਾਮ ਵਗੈਰਾ ਹੁੰਦੇ ਨੇਗੇ ਉਹ ਇੱਦਾਂ ਹੀ ਇਹਦੀ ਪੋਜੀਸ਼ਨ ਬਣ ਜਾਣੀ, ਜਿੱਦਾਂ ਸ਼ੇਰ ਦੀ ਪੋਜੀਸ਼ਨ ਖਤਮ ਕਰਤੀ ਡਿਸਕਵਰੀ ਚੈਨਲਸ ਨੇ ਕਿ ਉਹਦੀ, ਜਿੱਦਾਂ ਤੁਸੀਂ ਗੱਲ ਕਰਦੇ ਹੁੰਦੇ ਆਪਣੇ ਕਮੇਡੀ ਸ਼ੋਜ਼ ਦੇ ਵਿੱਚ, ਪੁੱਛਦਾ ਉਹੀ ਹਾਲ ਇਹਦਾ ਹੋਣਾ ਜੀ ਆਉਣ ਵਾਲੇ 5-10 ਸਾਲਾਂ ਦੇ ਵਿੱਚ ਮੇਰੇ ਖਿਆਲ 'ਚ। ਮਤਲਬ ਕੰਮ ਕਾਰ ਨੋਰਮਲ ਰਹੇਗਾ ਜੀ, ਇਸ ਗੱਲ ਦੀ ਸੰਭਾਵਨਾ ਅਸੀਂ ਕਰ ਸਕਦੇ ਹਾਂ, ਕਿਉਂਕਿ ਅਸੀਂ ਵੀ ਦੋ ਪ੍ਰੋਗਰਾਮ ਰੱਖੇ ਨੇ ਜੀ ਅਕਤੂਬਰ ਦੇ ਵਿੱਚ, ਇੱਕ ਮਿਸ ਐਂਡ ਮਿਸਿਜ਼ ਪੰਜਾਬਣ ਅਤੇ ਇੱਕ ਸਤਿੰਦਰ ਸਰਤਾਜ ਦਾ ਸ਼ੋਅ ਅਸੀਂ ਹੁਣ ਰੱਖਿਆ ਹੋਇਆ, ਵੈਸੇ ਵੀ ਹੋਰ ਵੀ ਬਹੁਤ ਸਾਰੇ ਸ਼ੋਅ ਹੋ ਰਹੇ ਨੇ, ਤੀਆਂ ਦੇ ਮੇਲੇ ਸਾਡੇ ਇੱਥੇ ਬਹੁਤ ਵੱਡੇ ਪੱਧਰ 'ਤੇ ਕਾਫੀ ਹੋ ਰਹੇ ਨੇ, ਹਰ ਵੀਕਐਂਡ 'ਤੇ ਕਿਤੇ ਨਾ ਕਿਤੇ ਤੀਆਂ ਦਾ ਮੇਲਾ ਹੁੰਦਾ, ਸੋ ਉਮੀਦ ਕਰਦੇ ਹਾਂ ਵੀ ਆਉਣ ਵਾਲਾ ਸਮਾਂ ਸੁਖਾਵਾਂ ਹੀ ਰਹੇਗਾ। ਅਤੇ ਇੱਕ ਮੈਂ ਜ਼ਰੂਰ ਚਾਹੁੰਦਾ ਤੁਹਾਡੇ ਆਸਟ੍ਰੇਲੀਆ ਵੱਲੋਂ ਵੀ ਅਸੀਂ ਜ਼ਰੂਰ ਬੇਨਤੀ ਕਰੀਏ, ਸਾਡੇ ਆਪਾਂ ਜਿਵੇਂ ਪਹਿਲਾਂ ਵੀ ਸ਼ਾਇਦ ਗੱਲ ਕੀਤੀ ਸੀਗੀ ਪਿਛਲੇ ਪ੍ਰੋਗਰਾਮ ਦੇ ਵਿੱਚ ਆਪਾਂ ਜਦੋਂ ਗੱਲ ਕਰ ਰਹੇ ਸੀ ਵੀ ਸਾਡੇ ਇੱਥੇ ਸਨ ਫਰਾਂਸਿਸਕੋ ਦੇ ਵਿੱਚ ਸ਼ੈਰਫ ਨੇ 600 ਬੰਦਾ,
वो कहते जो सू फोर्स करो गौरमेंट की यह पॉलिसी है कि घट्टो घट गौरमेंट इंपलाई जोड़ा वह वैक्सीनेटड हो पहल के आधार से टीके लवाए जाए तो 600 बंदा कहता जी असी टीका नहीं लवाना यहोजे हालातों के जे फोर्स करोगे तो अभी जॉब छड़ देनी यहोजे हालातों की करना चाहिए ये तो चलो गौरमेंट इंपलाई ने साडे तुहाडे अर्गे बहुत ऐसे है जेडे लवाउंदे नहीं टीका लवाना नहीं चाहिए उन्होंने की करना चाहिए। हाँ मेरे ख्याल दे विच इत्थे भी बहुत सारे मैं जिहड़े नॉन जिहड़े इंडियंस ने जिहड़े ज्यादा आस्ट्रेलियंस ने मैं जदों उन्हां नाल गल कीती हैगी उन्हां नूं जानण दी कोशिश कीती आ उन्हां नूं ओह लवाउणा नहीं चाहुंदे इंजेक्शन बच अपने अपने भाईचारे की गल करां अपने भाईचारे दीआं जिहड़ियां जरूरतां ने उन्हां नालों वक्खरियां ने ओह इत्थों दे बॉर्न ने ला लईए जां अमेरिका कैनेडा दे जिहड़े लोकल ने उत्थों उन्हां कोले रिसोर्सिज़ हैगे ने हो सकदा दादे पड़दादे दी कोई जायदाद पई होवे घर उन्हां ने पे ऑफ ना करना होवे जरूरतां ओह सरवाइव कर सकदे होण मे वी बट सानू होर तरीके नाल सोच के असीं इस धरती दे उपर नहीं जम्मे साडा जिहड़ा डीएनए आ ओह डिफरेंट धरती तों आया होया सानू उस तरीके दे नाल इह इक इह आ कि वी ਇੱਕ ਤਾਂ ਉਹਨਾਂ ਨੇ ਉਹ ਲੌਜੀਕ ਦੇ ਤਿਰ ਤੇ ਗੱਲ ਕਰਦੇ ਨੇ ਅਸੀਂ ਕਹਿੰਦੇ ਆ ਵੀ ਅਸੀਂ ਤਾਂ ਸ਼ੇਰ ਸਿੰਘ ਕਿਹਾ ਸੀ ਮੈਨੂੰ ਮੇਰੇ ਮਾਪਿਓ ਨੇ ਤੇ ਮੈਂ ਤਾਂ ਸ਼ੇਰ ਸਿੰਘ ਆ ਤੇ ਜੇ ਮੈਂ ਵੈਕਸੀਨ ਲਵਾ ਲਈ ਤੇ ਮੈਂ ਮੇਰੇ ਤਾਂ ਉਹ ਰੈਪੂਟੇਸ਼ਨ ਨਾਮ ਦੀ ਪੋਜੀਸ਼ਨ ਖਰਾਬ ਹੋ ਜਾਣੀ ਆ ਮੈਂ ਪੰਜਾਬੀ ਆ ਤੇ ਮੈਨੂੰ ਵੀ ਕੁਝ ਹੁੰਦਾ ਹਨਾ ਤੇ ਅਸੀਂ ਦੁੱਧਾਂ ਮਲਾਈਆਂ ਨਾਲ ਪਲੇ ਹੋਏ ਆ ਤਾਂ ਉਹ ਫੀਲਿੰਗ ਆ ਜਿਹੜੀ ਆ ਸ਼ਾਮ ਨੂੰ ਪੈਗ ਲਾ ਕੇ ਵਾਲੀ ਫੀਲਿੰਗ ਆ ਉਹ ਨਹੀਂ ਸਾਨੂੰ ਲੈਣੀ ਚਾਹੀਦੀ ਬਿਕੋਜ਼ ਇਨਵਿਜੀਬਲ ਆ ਅਸੀਂ ਦੇਖ ਨਹੀਂ ਸਕਦੇ ਸੈਨਿਟੀ ਨੂੰ ਇਹ ਬਹੁਤ ਵੱਡਾ ਹੋਵੇਗਾ। ਹਾਂ ਇੱਕ ਸਾਡੇ 'ਚ ਇਹ ਵੀ ਹੈਗਾ ਜੀ ਚਲੋ ਜੀ ਜਦੋਂ ਜੋ ਹੋਣਾ ਹੋ ਜਾਣਾ ਇਹ ਵੀ ਸਾਡੀ ਧਾਰਨਾ ਹੈਗੀ ਆ ਜਾਂ ਅਸੀਂ ਗੁਰੂ ਘਰ ਜਾਂਦੇ ਹਾਂ ਤਾਂ ਉੱਥੇ ਬਾਹਰ ਤਾਂ ਜ਼ਰੂਰ ਲਿਖ ਕੇ ਲਾਇਆ ਕਿ ਨੋ ਐਂਟਰੀ ਵਿਦਾਊਟ ਮਾਸਕ ਅਤੇ ਪਰ ਅੰਦਰ ਕਿਸੇ ਨੇ ਨਹੀਂ ਲਾਇਆ ਹੁੰਦਾ ਇਹ ਹੁਣ ਰੀਸੈਂਟਲੀ ਪਿਛਲੇ ਵੀਕ 'ਤੇ ਅਸੀਂ ਜਦੋਂ ਗਏ ਹਾਂ ਅਸੀਂ ਦੇਖਿਆ ਦੋ ਤਿੰਨ ਗੁਰੂ ਘਰ ਗਏ ਸੀਗੇ ਐਲਏ ਵਿੱਚ ਅਤੇ ਉਹ ਕਿਸੇ ਨੇ ਮਾਸਕ ਅੰਦਰ ਨਹੀਂ ਪਾਇਆ ਹੁੰਦਾ। ਚਲੋ ਬਾਕੀ ਪਰਮਾਤਮਾ ਦੇ ਹੱਥ ਵਾਸਤਾ ਜੀ ਉਹਨੂੰ ਪਤਾ ਵੀ ਕਿਹਨੂੰ ਕਰੋਨਾ ਕਰਕੇ ਅਤੇ ਕੈਂਸਰ ਕਰਕੇ ਵੀ ਬਚਾ ਲੈਣਾ ਤਾਂ ਕਿਹਨੂੰ ਕੁਛ ਵੀ ਨਹੀਂ ਹੋਣਾ ਅਤੇ ਖੜ੍ਹੇ ਖੜ੍ਹੇ ਨੂੰ ਬੈਠੇ ਬੈਠੇ ਨੂੰ ਕੁਛ ਨਾ ਕੁਛ ਹੋ ਜਾਣਾ। ਚਲੋ ਅਸੀਂ ਦੁਆ ਕਰਦੇ ਸਾਰੇ ਪੰਜਾਬੀਆਂ ਵਾਸਤੇ। ਆਖਰੀ ਸਵਾਲ ਇਹਦੇ ਨਾਲ ਰਿਲੇਟਡ ਜਿਹੜਾ ਹੈਗਾ ਉਸ ਤੋਂ ਬਾਅਦ ਅਸੀਂ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਬਹੁਤ ਜ਼ਰੂਰੀ ਗੱਲਾਂ ਜਿਹੜੀਆਂ ਪੰਜਾਬ ਦੀਆਂ ਉਹਦੇ ਵਿਚਾਰ ਜਾਣੇ ਤੁਹਾਡੇ ਕੋਲ। ਜਿਹੜੇ ਤੁਹਾਡੇ ਹੁਣ ਕੇਸ ਆ ਰਹੇ ਨੇ ਕਿਤੇ ਵੀ ਅਸੀਂ ਨਿਊਜ਼ੀਲੈਂਡ ਦੀ ਗੱਲ ਕਰਦੇ ਜਾਂ ਕਿਤੇ, ਇਹ ਉਹ ਕਿਹੜੇ ਨੇ ਉਹਦੇ ਵਿੱਚ ਲੋਕਾਂ ਨੂੰ ਟੀਕਾ ਲੱਗਾ ਹੋਇਆ ਕਿ ਨਹੀਂ ਲੱਗਾ ਹੋਇਆ ਜਾਂ ਕਿਸੇ ਨੂੰ ਦੋਨੋਂ ਖੁਰਾਕਾਂ ਲੱਗੀਆਂ ਜਾਂ ਨਹੀਂ ਲੱਗੀਆਂ? ਹਾਂ ਇਸ ਦੇ ਵਿੱਚ ਇਹ ਸੋਚਣ ਵਾਲੀ ਗੱਲ ਆ ਕਿ ਜਿਨ੍ਹਾਂ ਨੂੰ ਕੇਸ ਆ ਰਹੇ ਨੇ ਉਹਨਾਂ ਨੂੰ ਟੀਕੇ ਲੱਗੇ ਹੋਏ ਵਾਲੇ ਵੀ ਹੈਗੇ ਨੇ ਹਾਂ ਇੱਕ ਇੱਕ ਡੋਜ਼ ਵੀ ਮਿਲੀ ਆ ਤੇ ਕੁਛ ਨੂੰ ਦੋ ਡੋਜ਼ ਵੀ ਮਿਲੀਆਂ ਹੋਈਆਂ ਪਰ ਉਹ ਉਹਨਾਂ ਦੀ ਕੰਡੀਸ਼ਨ ਮਾੜੀ ਨਹੀਂ ਹੋਈ ਕਿ ਵੀ ਹਸਪੀਟਲ 'ਚ ਉਹ ਇੱਥੇ ਕਹਿੰਦੇ ਨੇ ਕਿ ਤੁਸੀਂ ਹਸਪੀਟਲਾਈਜ਼ ਨਹੀਂ ਹੋਵੋਗੇ, ਤੁਸੀਂ ਇੰਪੈਕਟਡ ਹੋਵੋਗੇ ਪਰ ਤੁਹਾਨੂੰ ਕੁਆਰੰਟਾਈਨ ਕਰਨਾ ਪਊਗਾ ਕਿਉਂਕਿ ਤੁਸੀਂ ਅੱਗੇ ਹੋਰ ਨੂੰ ਡਿਲੀਵਰ ਕਰ ਦੋਗੇ ਤੁਹਾਨੂੰ ਕੁਛ ਨਹੀਂ ਹੋਣਾ। ਹਾਂ ਤੁਹਾਨੂੰ ਕੁਛ ਨਹੀਂ ਹੋਣਾ, ਇਹ ਬਿਲਕੁਲ ਗੁੱਡ ਆਪਸ਼ਨ ਐਕਚੁਅਲੀ ਆਪਣੇ ਆਪ ਨੂੰ ਬਚਾਉਣ ਵਾਸਤੇ। ਇਹ ਬਿਲਕੁਲ ਸਹੀ ਗੱਲ ਹੈ ਜੀ ਕਿਉਂਕਿ ਇਹ ਕਹਿੰਦੇ ਨੇ ਸਾਰੇ ਡਾਕਟਰ ਵੀ ਕਹਿੰਦੇ ਨੇ, CDC ਵੀ ਕਹਿੰਦੀ ਹੈ, ਸਾਡੇ ਇੱਥੇ CDC ਹੈ, WHO ਵਾਲੇ ਵੀ ਇਹੀ ਕਹਿੰਦੇ ਨੇ ਵੀ ਜਿਨ੍ਹਾਂ ਨੇ ਦੋਨੋਂ ਡੋਜ਼ ਲੱਗੀਆਂ ਨੇ ਉਹਨਾਂ ਨੂੰ ਘੱਟੋ ਘੱਟ ਡੈਥ ਦਾ ਖਤਰਾ ਘੱਟ ਜਾਂਦਾ, ਰਿਸਕ ਜਿਹੜਾ ਬਹੁਤ ਜ਼ਿਆਦਾ ਘੱਟ ਜਾਂਦਾ। ਅਤੇ ਫਿਰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਰੇ ਜਿੰਨੀ ਦੇਰ ਹੀ ਆਪਾਂ ਛੇਤੀ ਲਵਾ ਲਾਂਗੇ ਵੈਕਸੀਨ ਅਤੇ ਉੰਨੀ ਛੇਤੀ ਹੋਈ ਅਸੀਂ ਫਿਰ ਨੋਰਮਲ ਪਹਿਲਾਂ ਵਾਂਗੂ ਵਿਆਹਾਂ ਸ਼ਾਦੀਆਂ 'ਚ ਘੁੱਟ ਘੁੱਟ ਕੇ ਜੱਫੀਆਂ ਪਾ ਕੇ ਮਿਲਾਂਗੇ, ਫਿਰ ਭੰਗੜੇ ਪਾਵਾਂਗੇ। ਯਾਰ ਉਹ ਤਾਂ ਪੰਜਾਬੀ ਪੂਰੇ ਕੋਵਿਡ ਦੇ ਦੌਰਾਨ ਵੀ ਨਹੀਂ ਹਟੇ। ਇੱਥੇ ਯੂਬਾ ਸਿਟੀ ਇੱਕ ਵਿਆਹ ਹੋਇਆ ਸੀਗਾ, ਇੱਕ ਸ਼ਿਕਾਗੋ, ਆਪਣੇ ਪੰਜਾਬੀਆਂ ਦੋ ਵਿਆਹ ਜਿਹੜੇ ਮੇਰੇ ਦੇਖਣ ਸੁਣਨ ਦੀ ਗੱਲ, ਮੈਂ ਤਾਂ ਨਹੀਂ ਖੈਰ ਗਿਆ ਸੀ ਉਹਨਾਂ 'ਚ, ਦੋਹਾਂ ਵਿਆਹਾਂ ਦੇ ਵਿੱਚ ਹੀ ਜਿਹੜਾ ਯੂਬਾ ਸਿਟੀ ਹੋਇਆ ਸੀਗਾ ਇੱਥੇ ਕੈਲੀਫੋਰਨੀਆ ਦੇ ਵਿੱਚ, ਉਹ 250 ਬੰਦਾ ਉਹ 'ਚ ਇਫੈਕਟਡ ਹੋਇਆ ਸੀ ਅਤੇ ਇੱਕ ਸ਼ਿਕਾਗੋ ਹੋਇਆ ਸੀ ਉਹ 'ਚ ਇੱਕ ਕੁੜੀ ਬਚੀ ਸਿਰਫ ਜਿਹਨੂੰ ਨਹੀਂ ਹੋਇਆ ਅਤੇ ਇੱਕ ਕੁੜੀ ਦੀ ਮਾਂ ਸੀ, ਬਾਕੀ ਸਾਰੇ ਬਰਾਤੀ ਸਣੇ ਮੁੰਡਾ ਅਤੇ ਸਾਰਿਆਂ ਨੂੰ ਹੋ ਗਿਆ। ਈਵਨ ਕੁੜੀ ਦੇ ਪਿਓ ਦੀ ਡੈਥ ਵੀ ਉੱਥੋਂ ਬਾਅਦ 10 ਦਿਨ ਬਾਅਦ ਹੋ ਗਈ ਸੀਗੀ। ਸੋ ਬੇਨਤੀ ਇਹੀ ਅਸੀਂ ਸਾਰਿਆਂ ਨੂੰ ਕਰਦੇ ਹਾਂ ਵੀ ਭਾਈ ਟੀਕਾ ਜਿੱਥੇ ਵੀ ਬੈਠੇ ਹੋ ਜ਼ਰੂਰ ਲਵਾ ਲਓ, ਕੋਈ ਚੰਗੀ ਗੱਲ ਹੈ, ਕੋਈ ਮਾੜਾ ਅਸਰ ਨਹੀਂ ਹੈ। ਅਤੇ ਕਈ ਕਹਿੰਦੇ ਵੀ ਦੁੱਖ ਲੱਗਦਾ, ਕੋਈ ਕਹਿੰਦਾ ਜੀ ਚਿਪ ਫਿੱਟ ਕਰ ਦਿੰਦੇ ਨੇ, ਕੋਈ ਕਹਿੰਦਾ ਜੀ ਬਾਅਦ 'ਚ ਬੱਚੇ ਨਹੀਂ ਹੁੰਦੇ ਜੇ ਕਰ ਲੈਂਦੇ, ਕੋਈ ਕੁਛ ਕੋਈ ਕੁਛ ਆਪੋ ਆਪਣੇ ਜਿਹੜੇ ਕਿਆ ਸਰਾਈਆਂ ਲਾਈ ਜਾਂਦੇ ਨੇ ਅਤੇ ਪਰ ਹੈ ਕੁਛ ਨਹੀਂ ਹੈ। ਦੁੱਖ ਜੇ ਗੱਲ ਕਰੀਏ ਤਾਂ ਆਪਣੇ ਰੋਬੀ ਸਾਹਿਬ ਲੋਦੇ ਨਹੀਂ ਲੱਗਦੇ ਸੀ ਪਹਿਲਾਂ ਪਿੰਡਾਂ 'ਚ? ਹਾਂਜੀ ਹਾਂਜੀ, ਲੋਦੇ ਲੋਦੇ ਆਪਣਾ ਤਾਂ ਟ੍ਰੇਡਮਾਰਕ ਹੀ ਸੀਗਾ, ਪਾਸਪੋਰਟ ਦੇ ਉੱਪਰ ਵੀ ਲਿਖਣਾ ਹੁੰਦਾ ਸੀਗਾ ਜਿਹੜਾ ਸਰਕਾਰ ਕੋਈ ਲਿਖਦੇ ਹੁੰਦੇ ਨਿਸ਼ਾਨੀ, ਕੋਈ ਸਰਕਾਰ ਹੁੰਦਾ ਰਾਈਟ ਸ਼ੋਲਡਰ, ਸਰਕਾਰ ਹੁੰਦਾ ਲੈਫਟ ਸ਼ੋਲਡਰ, ਇਹੀ ਹੁੰਦਾ ਜੀ ਤਕਰੀਬਨ ਸਭ ਦੇ। ਅਤੇ ਉਦੋਂ ਤਾਂ ਕੁਛ ਵੀ ਨਹੀਂ, ਭੋਰਾ ਵੀ ਨਹੀਂ ਲੱਗਦਾ, ਮੱਛਰ ਦੇ ਕੱਟਣ ਜਿੰਨਾ ਵੀ ਦੁੱਖ ਨਹੀਂ ਲੱਗਦਾ। ਸੋ ਰੋਬੀ ਸਾਹਿਬ ਅਸੀਂ ਇਹ ਤੋਂ ਬਾਅਦ ਪੰਜਾਬ ਵਾਲੇ ਮੁੱਦੇ ਵੱਲ ਚੱਲਾਂਗੇ, ਇੱਕ ਬ੍ਰੇਕ ਲੈਣੀ ਪੈਣੀ ਜੀ। ਬਿਲਕੁਲ ਤੁਸੀਂ ਇਸ ਤਰ੍ਹਾਂ ਨਾਲ ਜੁੜੇ ਰਹੋ। ਰੋਬੀ ਬੈਨੀਸਵਾਲ ਸਾਹਿਬ ਜਦੋਂ ਵੀ ਸਾਡੇ ਨਾਲ ਜੁੜਦੇ ਨੇ ਬਹੁਤ ਵਧੀਆ ਗੱਲਾਂ ਹੁੰਦੀਆਂ ਨੇ, ਇੱਕ ਤਾਂ ਸਾਨੂੰ ਆਸਟ੍ਰੇਲੀਆ ਵਗੈਰਾ ਦੀ ਅਪਡੇਟ ਮਿਲ ਜਾਂਦੀ ਹੈ, ਸ਼ੁਗਰ ਬਾਕੀ ਹੋਰ ਗੱਲਾਂ ਬਾਤਾਂ ਵੀ ਹੋ ਜਾਂਦੀਆਂ ਨੇ। ਬਹੁਤ ਵਧੀਆ ਜਾਣਕਾਰੀ ਉਹਨਾਂ ਨੇ ਕੋਵਿਡ ਦੀ ਵੈਕਸੀਨ ਜਿਹੜੀ ਆਪਾਂ ਲਵਾਉਣੀ ਚਾਹੀਦੀ ਹੈ ਉਹਦੇ ਬਾਰੇ ਦਿੱਤੀ ਆ। ਬ੍ਰੇਕ ਤੋਂ ਬਾਅਦ ਇੱਕ ਵੱਖਰੀ ਤਰ੍ਹਾਂ ਦਾ ਅਗਲਾ ਸੈਗਮੈਂਟ ਹੋਏਗਾ, ਬਿਲਕੁਲ ਵੱਖਰੀ ਤਰ੍ਹਾਂ ਦਾ, ਕਿਉਂਕਿ ਮੈਂ ਉਹ ਅਮਰੀਕਾ ਦੇ ਵਿੱਚ ਪਹਿਲਾਂ ਕੀਤਾ ਸੀਗਾ ਅਤੇ ਉਹਦਾ ਰਿਸਪੋਂਸ ਮੈਨੂੰ ਬਹੁਤ ਵਧੀਆ ਮਿਲਿਆ, ਬਹੁਤ ਲੋਕਾਂ ਨੇ ਬੜਾ ਵਧੀਆ ਸਰਾਇਆ ਉਸ ਚੀਜ਼ ਨੂੰ। ਅਸੀਂ ਉਹ ਚਾਹੁੰਦੇ ਹਾਂ ਪੂਰੀ ਦੁਨੀਆ ਦੇ ਵਿੱਚ ਉਹ ਚੀਜ਼ ਪਹੁੰਚਾਈਏ, ਸ਼ਾਇਦ ਪੰਜਾਬ ਦਾ ਉਹਦੇ ਨਾਲ ਹੀ ਕੋਈ ਭਲਾ ਹੋ ਜਾਏ। ਫਿਲਹਾਲ ਇੱਕ ਬ੍ਰੇਕ ਲੈਂਦੇ, ਦੇਖਦੇ ਰਹੋ ਜਸ ਪੰਜਾਬੀ।
ਹਾਜ਼ਰਾਂ ਜੀ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਮੈਂ ਜਗਤਾਰ ਸਿੰਘ ਜੱਗੀ ਪ੍ਰੋਗਰਾਮ ਅੱਜ ਦਾ ਰਿਕਾਰਡਡ ਹੈ ਕੱਲ੍ਹ ਅੱਜ ਨਹੀਂ ਲੈ ਹੋਣੀਆਂ ਪਰ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ ਰੌਬੀ ਬੈਨੀਪਾਲ ਸਾਹਿਬ ਆਸਟ੍ਰੇਲੀਆ ਤੋਂ ਸਾਡੇ ਨਾਲ ਜੁੜਦੇ ਨੇ ਆਸਟ੍ਰੇਲੀਆ ਤੋਂ ਗੱਲਬਾਤ ਕਰਦੇ ਨੇ ਅੱਜ ਵੀ ਗੱਲਬਾਤ ਕਰ ਰਹੇ ਨੇ ਉਹਨਾਂ ਵੱਲ ਚੱਲਦੇ ਫਟਾਫਟ ਅਤੇ ਜਾਣਦੇ ਹਾਂ ਉਹਨਾਂ ਦੇ ਵਿਚਾਰ ਜੀ ਰੌਬੀ ਜੀ ਜੀ ਅੱਛਾ ਗੱਲ ਇੱਦਾਂ ਅਸੀਂ ਮੇਰੇ ਖਿਆਲ ਹਮੇਸ਼ਾ ਇਹ ਗੱਲ ਕਰੀਦੀ ਆ ਕਿ ਜੇ ਅਸੀਂ ਬਾਹਰਲੇ ਮੁਲਕਾਂ ਦੇ ਪੰਜਾਬੀਆਂ ਨੂੰ ਪੰਜਾਬ ਦੇ ਪੰਜਾਬੀਆਂ ਨਾਲ ਕੰਪੇਅਰ ਕਰੀਏ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ ਅਸੀਂ ਜੇ ਗੱਲ ਕਰੀਏ ਪੰਜਾਬ ਵਾਸਤੇ ਚਿੰਤਤ ਉਹ ਵੀ ਪੰਜਾਬ ਦੇ ਪੰਜਾਬੀਆਂ ਨਾਲੋਂ ਬਾਹਰਲੇ ਮੁਲਕਾਂ ਦੇ ਪੰਜਾਬੀ ਜ਼ਿਆਦਾ ਚਿੰਤਤ ਨੇ ਅਸੀਂ ਗੱਲ ਕਰੀਏ ਸੱਭਿਆਚਾਰ ਦੇ ਨੇੜੇ ਹੋਣ ਦੀ ਤਾਂ ਉਹਦੇ 'ਚ ਵੀ ਪੰਜਾਬੀ ਪੰਜਾਬ ਦੇ ਪੰਜਾਬੀਆਂ ਨੂੰ ਬਾਹਰਲੇ ਮੁਲਕਾਂ ਦੇ ਪੰਜਾਬੀ ਜ਼ਿਆਦਾ ਸੱਭਿਆਚਾਰ ਦੇ ਨੇੜੇ ਨੇ ਧਰਮ ਦੀ ਗੱਲ ਕਰ ਲਈਏ ਜਿਸ ਹਿਸਾਬ ਦੇ ਨਾਲ ਇੱਥੇ ਅਸੀਂ ਨਗਰ ਕੀਰਤਨ ਵਗੈਰਾ ਕੱਢਦੇ ਹਾਂ ਜਾਂ ਮਨਾਉਂਦੇ ਹਾਂ ਤਿਉਹਾਰ ਧਾਰਮਿਕ ਜਿਹੜੇ ਪ੍ਰੋਗਰਾਮ ਹੁੰਦੇ ਆ ਅਤੇ ਉਹ ਵੀ ਬਾਹਰਲੇ ਮੁਲਕਾਂ 'ਚ ਜ਼ਿਆਦਾ ਦੇਖਣ ਨੂੰ ਮਿਲਦਾ ਖੇਡਾਂ ਦੀ ਗੱਲ ਕਰ ਲਈਏ ਅਤੇ ਖੇਡਾਂ ਦਾ ਵੀ ਇੱਧਰ ਬਹੁਤ ਵੱਡੇ ਪੱਧਰ 'ਤੇ ਮਨਾਈਆਂ ਜਾਂਦੀਆਂ ਅਤੇ ਹੁਣ ਗੱਲ ਆ ਗਈ ਅਗਲੀ ਜਿਹੜੀ ਆਪਾਂ ਕਰਨੀ ਆ ਉਹ ਹੈਗੀ ਹੈ ਜੀ ਵੀ 2022 ਦੇ ਵਿੱਚ ਹੋਰ ਜਾਣੀ ਕਿ 5-7 ਮਹੀਨਿਆਂ ਨੂੰ ਪੰਜਾਬ ਦੇ ਵਿੱਚ ਆਉਣੀਆਂ ਇਲੈਕਸ਼ਨਾਂ ਜੀ ਪਿਛਲੀਆਂ ਇਲੈਕਸ਼ਨਾਂ 'ਚ ਬਿਲਕੁਲ ਟੋਟਲ ਗੱਲ ਕਲੀਅਰ ਹੋ ਗਈ ਸੀ ਟੋਟਲ ਅਕਾਲੀ ਦਲ ਔਰ BJP ਨੇ ਸ਼ਰੇਆਮ ਅਨਾਊਂਸ ਕਰ ਦਿੱਤਾ ਸੀ ਵੀ ਭਾਈ ਜੇ ਸਾਪਣਾ ਕੈਂਡੀਡੇਟ ਨਹੀਂ ਜਿੱਤਦਾ ਤਾਂ ਕਾਂਗਰਸ ਨੂੰ ਵੋਟਾਂ ਪਾ ਦਿਓ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣੀ ਅਤੇ ਉਹਦਾ ਅਸਰ ਵੀ ਦੇਖਣ ਨੂੰ ਮਿਲ ਗਿਆ ਫਿਰ ਵੀ ਉਹ ਵਧੀਆ ਵੋਟਾਂ ਲੈ ਗਏ ਵਧੀਆ ਆਮ ਆਦਮੀ ਪਾਰਟੀ ਵਾਲੇ ਅਸੀਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦੇ ਕਿਉਂਕਿ ਸਾਡਾ ਪ੍ਰੋਗਰਾਮ ਹਰ ਪਾਰਟੀ ਦਾ ਬੰਦਾ ਦੇਖਦਾ ਅਕਾਲੀ ਦਲ ਵਾਲੇ ਵੀ ਹੈਗੇ ਨੇ ਸਾਡੇ ਦੋਸਤ ਮਿੱਤਰ ਵੀ ਨੇ ਇੱਥੇ ਬਹੁਤ ਕਾਂਗਰਸ ਵਾਲੇ ਸਾਡੇ ਬਹੁਤ ਦੋਸਤ ਮਿੱਤਰ ਨੇ BJP ਵਾਲੇ ਵੀ ਹੋਣਗੇ ਆਮ ਆਦਮੀ ਪਾਰਟੀ ਵਾਲੇ ਵੀ ਕਾਫੀ ਹੈ ਸਾਡੇ ਇੱਥੇ ਇੱਕ ਹੈਗੇ ਨੇ ਜਸਪਾਲ ਸਿੰਘ LA ਦੇ ਵਿੱਚ ਅਤੇ ਉਹ ਡਾਕਟਰ ਮਨਮੋਹਨ ਸਿੰਘ ਦੇ ਦੋਸਤ ਨੇ ਜੀ ਆਪਣੇ ਸਾਬਕਾ ਪ੍ਰਧਾਨ ਮੰਤਰੀ ਦੇ ਜੀ ਉਹਨਾਂ ਦੇ ਦੋਸਤ ਹੋਣ ਦੇ ਨਾਤੇ ਅਸੀਂ ਇਹ ਹਿਸਾਬ ਲਾ ਸਕਦੇ ਹਾਂ ਵੀ ਜੇ ਉਹਨਾਂ ਦਾ ਦੋਸਤ ਆ ਤਾਂ ਉਹਦੀ ਸੋਚ ਕੀ ਹੋਏਗੀ ਕਿ ਅਸੀਂ ਮਨਮੋਹਨ ਸਿੰਘ ਜੀ ਨੂੰ ਇੱਕ ਵਧੀਆ ਬਹੁਤ ਵਧੀਆ ਮੰਨਦੇ ਪੋਲੀਟੀਸ਼ੀਅਨ ਬਹੁਤ ਵਧੀਆ ਅਰਥਸ਼ਾਸਤਰੀ ਹੈਗੇ ਨੇ ਅਤੇ ਉਹਨਾਂ ਦਾ ਦੋਸਤ ਸਰਕਲ ਵੀ ਲਗਭਗ ਉਹੋ ਜਿਹਾ ਹੋਏਗਾ ਬਿਲਕੁਲ ਮੈਂ ਜਦੋਂ ਉਹਨਾਂ ਕੋਲ ਜਾਂਦਾ ਸੀ ਤਾਂ ਉਹ ਕਹਿੰਦੇ ਯਾਰ ਪੰਜਾਬ ਦਾ ਕੁਛ ਕਰੋ ਜੀ ਪੰਜਾਬ ਦਾ ਕੁਛ ਕਰੋ ਪੰਜਾਬ ਰੁੜ ਗਿਆ ਪੰਜਾਬ ਸਾਰਾ ਖਤਮ ਹੋ ਗਿਆ ਮੈਂ ਕਿਹਾ ਜੀ ਕਰੀਏ ਕੀ ਕਰਦੇ ਕਰਾਉਂਦੇ ਸੋਚਦੇ ਸਜਾਉਂਦੇ ਸੋਚਦੇ ਫਿਰ ਉਹਨਾਂ ਨੇ ਇੱਕ ਆਈਡੀਆ ਇਹ ਦਿੱਤਾ ਵੀ ਆਪਾਂ ਕੀ ਕਰ ਸਕਦੇ ਹਾਂ ਜਿਹੜੇ NRI ਬੈਠੇ ਹਾਂ ਅਸੀਂ ਪਹਿਲਾਂ ਤਾਂ ਆਪਦੇ ਪਿੰਡ ਦੇ NRI ਲੱਭੀਏ ਕਿੱਥੇ ਬੈਠੇ ਨੇ ਸ਼ਹਿਰ 'ਚ ਫਿਰ ਅਸੀਂ ਉਹਨਾਂ ਦਾ ਇੱਕ ਗਰੁੱਪ ਬਣਾਈਏ ਫਿਰ ਅਸੀਂ ਆਪਸ ਦੇ ਵਿੱਚ ਡਿਸਕਸ ਕਰੀਏ ਵੀ ਪੰਜਾਬ ਦੇ ਵਿੱਚ ਕਿਹਦੀ ਸਰਕਾਰ ਹੋਣੀ ਚਾਹੀਦੀ ਹੈ ਕਿਹੜਾ ਬੰਦਾ ਪੰਜਾਬ ਦਾ ਭਲਾ ਕਰ ਸਕਦਾ ਠੀਕ ਹੈ ਅਤੇ ਫਿਰ ਉਹਨੂੰ ਅਸੀਂ ਆਪਦੇ ਪਿੰਡ ਪਹੁੰਚਾਈਏ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਅਸੀਂ ਇਹਨੂੰ ਕਿਵੇਂ ਅੱਗੇ ਹੋਰ ਤੋਰ ਸਕਦੇ ਹਾਂ ਆਈਡੀਆ ਮੈਨੂੰ ਵਧੀਆ ਲੱਗਿਆ ਬੈਸਟ ਆਈਡੀਆ ਜੀ ਮੇਰੇ ਖਿਆਲ ਦੇ ਵਿੱਚ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ ਜਿਹੜੀ ਪੋਲੀਟਿਕਸ ਆ ਪੰਜਾਬ ਦੀ ਪੋਲੀਟਿਕਸ ਆ ਉਹ ਜਦੋਂ ਤੱਕ ਪਾਰਟੀ ਤੋਂ ਉੱਪਰ ਉੱਠ ਕੇ ਤੱਕੜੀ ਪੰਜੇ ਤੋਂ ਬਾਹਰ ਨਿਕਲ ਕੇ ਜਾਂ ਤੱਕੜੀ ਪੰਜਾ ਕਹਿਣ ਦਾ ਮਤਲਬ ਇਹ ਨਹੀਂ ਹੈ ਕਿਉਂਕਿ ਉਹ ਪੁਰਾਣੀ ਅਸੀਂ ਪਾਰਟੀਆਂ ਦੇ ਵਿੱਚ ਵੀ ਵੈਲਿਊ ਹੋਵੇ ਜਿੱਦਾਂ RPL ਵਾਸਤੇ ਖਿਡਾਰੀਆਂ ਨੂੰ ਚੁਣਦੇ ਨੇ ਉਹ ਜਿਹਦੀ ਚੰਗੀ ਵੈਲਿਊ ਹੁੰਦੀ ਆ ਉਹ ਟੀਮ ਲੈ ਕੇ ਜਾਂਦੀ ਆ ਉਸੇ ਤਰ੍ਹਾਂ ਹੀ ਉਹਨਾਂ ਦੀ ਵੈਲਿਊ ਹੋਵੇ ਕਿ ਵੀ ਇਹ ਜਿਹੜਾ ਬੰਦਾ ਹੈਗਾ ਇਸ ਏਰੀਏ ਦੇ ਵਿੱਚ ਏ ਜਾਂ ਬੀ ਜਾਂ ਸੀ ਅਤੇ ਇਹਨੇ ਰੈਪੂਟੇਸ਼ਨ ਬਿਲਡ ਕੀਤੀ ਹੋਈ ਆ ਇਹ ਕੰਮ ਕਰਦਾ ਸੋਸ਼ਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਆ ਇਹਨੂੰ ਅਸੀਂ ਆਪਣੀ ਪਾਰਟੀ 'ਚ ਲੈ ਕੇ ਜਾਈਏ ਉਹ ਬੰਦੇ ਦੇ ਨਾਲ ਵੋਟਾਂ ਜਾਣ ਸੋ ਉੱਦਾਂ ਦੀ ਜਿਹੜੀ ਥੋਟ ਪ੍ਰੋਸੈਸ ਆ ਡਿਵੈਲਪ ਕਰਨ ਵਾਸਤੇ ਓਵਰਨਾਈਟ ਨਹੀਂ ਜੱਗੇ ਜੀ ਹੋਣਾ ਲੱਗਿਆ ਇਹ ਚੀਜ਼ਾਂ ਸ਼ੁਰੂ ਕਰਨੀਆਂ ਚਾਹੀਦੀਆਂ ਔਰ ਇਸ ਪੱਧਰ ਦੇ ਉੱਪਰ ਕਹਿੰਦੇ ਨੀ ਹੁਣ ਕਿ ਬਚਪਨ ਤੋਂ ਹੀ ਇਹ ਡਿਵੈਲਪ ਕਰਨੀ ਪੈਣੀ ਆ ਮੇਰੇ ਖਿਆਲ ਦੇ ਵਿੱਚ ਸੈਂਸ ਬਟ ਕਦੋਂ ਵੀ ਸ਼ੁਰੂ ਕਰ ਲਈਏ ਬਹੁਤ ਜ਼ਰੂਰੀ ਆ ਇਹ ਬਹੁਤ ਜ਼ਰੂਰੀ ਆ ਪੰਜਾਬ ਦਾ ਭਲਾ ਇਸੇ ਕਰਕੇ ਹੀ ਹੋ ਸਕਦਾ ਨਹੀਂ ਇਹਦੇ 'ਚ ਹੁਣ ਦੂਜੀ ਗੱਲ ਇਹ ਆ ਜਾਂਦੀ ਹੈ ਵੀ ਹਰ ਪਾਰਟੀ 'ਚ ਬੰਦੇ ਚੰਗੇ ਨੇ ਹਰ ਪਾਰਟੀ 'ਚ ਮਾੜੇ ਨੇ ਅਤੇ ਇਹ ਕਿਵੇਂ ਡਿਸਾਈਡ ਕੀਤਾ ਜਾਵੇ ਹੁਣ ਅਗਰ ਅਸੀਂ ਕੁਛ ਬਹੁਤ ਸਾਰੇ ਲੋਕ ਕਹਿੰਦੇ ਨੇ ਸਿੱਧੂ ਠੀਕ ਹੈ ਬੜਬੋਲਾ ਹੈਗਾ ਪਰ ਉਹ ਕੋਈ ਉਹਦੇ 'ਤੇ ਦਾਗ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ ਉਹ ਪੰਜਾਬ ਦਾ ਸੋਚਦਾ ਹੋ ਸਕਦਾ ਪ੍ਰਗਟ ਸਿੰਘ ਆਇਆ ਜਨਰਲ ਸੈਕਟਰੀ ਬਣਾਇਆ ਪ੍ਰਗਟ ਸਿੰਘ ਦੀ ਇਮੇਜ ਬਹੁਤ ਅੱਛੀ ਹੈ ਚਲੋ ਅਸੀਂ ਇਹ ਤਾਂ ਕਹਿਤੇ ਵੀ ਦੋ ਬੰਦੇ ਅੱਛੇ ਹੋ ਗਏ ਮੰਨ ਲੈਂਦੇ ਹਾਂ ਸਿੱਧੂ ਮੁੱਖ ਮੰਤਰੀ ਬਣ ਗਿਆ ਅਤੇ ਬਾਕੀ ਕੀ ਉਹ ਬਾਕੀਆਂ ਨੂੰ ਕੰਟਰੋਲ ਕਰ ਲੂਗਾ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜਾਂ ਜੇ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਬਦਲਦੀ ਆਮ ਆਦਮੀ ਪਾਰਟੀ ਦਾ ਆਪਾਂ ਨੂੰ ਪਤਾ ਕਿ ਉਹਨਾਂ ਨੇ ਮਤਲਬ ਕਿ ਉਹ ਵੀ ਆਈ CM ਦੇ ਚੱਕਰਾਂ ਜਾਂ ਕਿਸੇ ਦੇ ਚੱਕਰਾਂ ਦੇ ਵਿੱਚ ਉਹ ਬਿਲਟ ਅਪ ਕਰ ਹੀ ਨਹੀਂ ਸਕੇ ਉਸ ਤਰ੍ਹਾਂ ਦਾ ਸੋ ਕੀ ਲੋਕਾਂ ਨੂੰ ਕਰਨਾ ਚਾਹੀਦਾ ਇੱਥੇ
मेरे ख्याल दे विच हर तरह की स्किल होंगी हर इंसान दे विच, जिन्ना का आपने बहुत सारिया चीजा नेड़े तो भी देखिया ने। मैं किसी का नाँ नहीं मैनशन करूंगा, पर बहुत सारे बंदे नेरी लिया सकते हैं, तूफान लिया हाँ सकते हैं एनवायरमेंट बट उन्होंने मैनेजमेंट स्किल नहीं होंगी, उस हाँ मैनेज कितना करना। मैं कला 10 चीजा कर लूंगा, जे मैं 10 ही चीजा 10 बंदियां तो करवाउन दे काबिल होवां ਤਾਂ ਉਹ ਮੈਂ ਵੀ ਫ੍ਰੀ ਹੋ ਗਿਆ ਤੇ 10 ਬੰਦੇ ਵੀ ਇੰਗੇਜ ਕਰ ਲਏ, ਉਹਨਾਂ ਨੂੰ ਵੀ ਇਹ ਲੱਗੂਗਾ ਕਿ ਸਾਡਾ ਪਰਿਵਾਰ ਆ। ਇਹ ਪਰਿਵਾਰਕ ਪੱਧਰ ਤੇ ਗੱਲ ਕਰ ਲਈਏ, ਪਿੰਡ ਪੱਧਰ ਤੇ ਗੱਲ ਕਰ ਲਈਏ, ਸ਼ਹਿਰ ਪੱਧਰ ਤੇ ਗੱਲ ਕਰ ਲਈਏ ਤੇ ਦੇਸ਼ ਪੱਧਰ ਤੇ ਜਾਂ ਰਾਜ ਪੱਧਰ ਤੇ ਗੱਲ ਕਰ ਲਈਏ। ਸੋ ਇਹ ਚੀਜ਼ ਪਾਰਟੀਆਂ ਨੂੰ ਡਿਵੈਲਪ ਕਰਕੇ ਉਸ ਹਿਸਾਬ ਨਾਲ ਰਿਸਪੋਂਸਿਬਿਲਿਟੀ ਦੇਣੀ ਚਾਹੀਦੀ ਹੈ ਜਿਹੜੇ ਪਾਰਟੀ ਦੇ ਉੱਪਰਲੇ ਬੈਠੇ ਨੇ ਡਿਸੀਜਨ ਮੇਕਰ, ਤਾਂ ਜੋ ਪੰਜਾਬ ਦੇ ਲੋਕ ਕਨਫਿਊਜ਼ ਨਾ ਹੋਣ, ਕਿਉਂਕਿ ਪੰਜਾਬ ਦੇ ਲੋਕਾਂ ਦੀਆਂ ਹੋਰ ਬੜੀਆਂ ਸਮੱਸਿਆਵਾਂ ਨੇ। ਔਰ ਪੰਜਾਬ ਇੱਕ ਗੱਲੋਂ ਬਲੈਸਡ ਜ਼ਰੂਰ ਹੈਗਾ, ਮੇਰੀ ਕੁਝ ਦਿਨ ਪਹਿਲਾਂ ਗੱਲ ਹੋ ਰਹੀ ਸੀ ਯਾਰ, ਪੰਜਾਬ ਦਾ ਇਹੀ ਇਹੀ ਕੁਐਸਚਨ ਸੀਗਾ, ਜਿੱਦਾਂ ਤੁਹਾਨੂੰ ਕਿਸੇ ਨੇ ਕਿਹਾ ਨਾ ਉਹਨਾਂ ਨੇ ਕਿ ਪੰਜਾਬ ਦਾ ਕੀ ਬਣੂਗਾ। ਇਹ ਗੱਲ ਬਹੁਤੇ ਕਹਿ ਦਿੰਦੇ ਨੇ ਤੇ ਸੋਚਦੇ ਸਾਰੇ ਹੀ ਨੇ ਕਿ ਯਾਰ ਹੁਣ ਹਾਂ ਪੰਜਾਬ ਦਾ ਕੀ ਬਣੂਗਾ। ਅੱਗੇ ਨਹੀਂ ਵਧਦੀ ਮੇਰਾ ਗੱਲ। ਤਾਂ ਇਹ ਹੁੰਦਾ ਵੀ NRI ਹੈਗੇ ਪੰਜਾਬ ਕੋਲ, ਜਦੋਂ ਤੱਕ NRI ਪੰਜਾਬ ਕੋਲ ਹੈਗੇ ਨੇ, ਔਰ ਉਹ NRI ਨੂੰ ਜਦੋਂ ਤੁਸੀਂ ਪੰਜਾਬ 'ਚ ਜਾਂਦੇ ਨੇ, ਚਾਹੇ ਤੁਸੀਂ ਦੁਰਫਿੱਟੇਵੀਂ ਮੂੰਹ ਕਹਿ ਦਿਓ, ਚਾਹੇ ਤੁਸੀਂ ਉਹਨਾਂ ਨੂੰ ਦੁਦਕਾਰ ਦਿਓ, ਪਰ ਉਹਨਾਂ ਦੇ ਅੰਦਰਲੀ ਜਿਹੜੀ ਫੀਲਿੰਗ ਆ ਉਹ ਕਦੇ ਵੀ ਨਹੀਂ ਮਰੂਗੀ, ਔਰ ਨਾ ਹੀ ਤੁਸੀਂ ਮਾਰ ਸਕਦੇ। ਸੋ ਇਹ ਅਸੀਂ ਬਹੁਤ ਵੱਡੀ ਗੱਲ। ਬਹੁਤ ਵੱਡੀ ਗੱਲ ਹੈ। ਚਲੋ ਅਸੀਂ ਕੋਸ਼ਿਸ਼ ਜਿਹੜੀ ਆਪਣੇ ਵੱਲੋਂ ਕਰ ਸਕਦੇ ਹਾਂ ਜੀ, ਚੌਕੀਦਾਰ ਤਾਂ ਹੋਕਾ ਦੇ ਸਕਦਾ, ਬਾਕੀ ਕਿਸੇ ਨੇ ਜਾਗਣਾ ਜਾਂ ਨਹੀਂ ਜਾਗਣਾ ਅਗਲੇ ਦੀ ਮਰਜ਼ੀ ਹੈ, ਅਤੇ ਚੋਰ ਵੀ ਕੀ ਕਰਦੇ ਜਦੋਂ ਚੌਕੀਦਾਰ ਦੂਏ ਪਾਸੇ ਜਾਂਦਾ ਪਿੰਡ ਦੇ, ਅਤੇ ਉਦੋਂ ਫਿਰ ਇਧਰਲੇ ਪਾਸੇ ਚੋਰੀ ਕਰ ਲੈਂਦੇ, ਪਤਾ ਹੀ ਹੁੰਦਾ ਡਾਂਗ ਖੜਕਦੀ ਹੁੰਦੀ, ਅਤੇ ਸੋ ਅਸੀਂ ਹੋਕਾ ਦੇ ਸਕਦੇ। ਅੱਛਾ ਅਸੀਂ ਹੁਣ ਮੈਂ ਨਾਲ ਥੋੜ੍ਹੀ ਜਿਹੀ ਗੱਲ ਕਰਨੀ ਚਾਹੂੰਗਾ ਪਰਸਨਲ ਆਪਣੀ, ਕਿਉਂਕਿ ਪੋਲੀਟਿਕਸ ਦੇ ਨਾਲ ਰਿਲੇਟਡ ਹੈਗੀ। ਆਪਾਂ ਚਲੋ ਰਾਜਨੀਤੀ ਨਹੀਂ ਕਰਦੇ, ਲੇਕਿਨ ਰਾਜਨੀਤੀ ਵਾਲਿਆਂ ਨਾਲ ਮਿਲਣ ਵਰਤਣ ਦਾ ਬਹੁਤ ਮੌਕਾ ਮਿਲਿਆ ਪਹਿਲਾਂ ਤੋਂ ਹੀ, ਅਤੇ ਹੁਣ ਤਾਂ ਚਲੋ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ। ਭਗਵੰਤ ਮਾਨ ਦੀ ਪਰਸਨਲੀ ਜੇ ਮੈਂ ਗੱਲ ਕਰਾਂ, ਠੀਕ ਹੈ, ਜਿੰਨਾ ਮੈਂ ਵੀ ਅੱਜ ਜੋ ਕੁਛ ਹੈਗਾ ਭਗਵੰਤ ਮਾਨ ਕਰਕੇ ਇਹਦੇ 'ਚ ਕੋਈ ਸ਼ੱਕ ਨਹੀਂ, ਪਰਸਨਲੀ ਗੱਲ ਕਰੀਏ, ਕੈਸਟਾਂ ਦੇ ਵਿੱਚ ਉਹ ਵਨ ਮੈਨ ਸ਼ੋ ਸੁਪਰ ਹਿੱਟ ਜੀ, ਫਿਲਮ ਦੀ ਗੱਲ ਕਰੀਏ ਤਾਂ ਫਿਲਮਾਂ ਦੇ ਵਿੱਚ ਵੀ ਉਹ ਵਨ ਮੈਨ ਸ਼ੋ ਸੁਪਰ ਹਿੱਟ ਕੀਤੇ ਰਿਹਾ। ਬਾਹਰਲੇ ਮੁਲਕਾਂ ਦੇ ਵਿੱਚ ਸ਼ੋਆਂ ਦੀ ਗੱਲ ਕਰੀਏ, ਸਟੇਜ ਸ਼ੋਆਂ ਦੀ ਗੱਲ ਕਰ ਲਈਏ, ਕਿਤੇ ਵੀ ਇਕੱਲਾ ਵਨ ਮੈਨ ਉਹ ਰਿਹਾ, ਵਨ ਮੈਨ ਆਰਮੀ ਅਸੀਂ ਕਹਿ ਸਕਦੇ ਹਾਂ। ਕੀ ਤੁਹਾਨੂੰ ਲੱਗਦਾ ਕਿ ਉਹ ਰਾਜਨੀਤੀ ਵਿੱਚ ਵੀ ਵਨ ਮੈਨ ਆਰਮੀ ਕਾਮਯਾਬ ਹੋ ਸਕਦੀ ਹੈ ਕਿ ਬੰਦਿਆਂ ਦੀ ਲੋੜ ਹੈ? ਜਿੱਦਾਂ ਤੁਸੀਂ ਕਿਹਾ ਨਾ ਕਿ ਵੀ ਨੋ ਡਾਊਟ ਕਿ ਉਹਨਾਂ ਦੀ ਵਜ੍ਹਾ ਦੇ ਨਾਲ, ਸਾਡੇ ਇੱਕ ਮੇਰਾ ਦੋਸਤ ਇੱਥੇ ਰਿਸ਼ੀ ਘੁਲਾਟੀ ਜੀ, ਉਹ ਕਾਫੀ ਸਾਰੇ ਜਿਹੜੇ ਉਹ ਕਰਦਾ ਗਾ ਜਿਹਦੇ ਵਿੱਚ ਹਿਪਨੋਟਾਈਜ਼ਮ ਕਰਕੇ ਬੰਦੇ ਨੂੰ ਉਹਦੀ ਇਨਫੋਰਮੇਸ਼ਨ ਕ੍ਰੈਕ ਕਰਨੀ ਜੇ, ਚਲੋ ਉਹ ਐਕਸਪੈਰੀਮੈਂਟ ਪ੍ਰੋਸੈਸ ਦੇ ਵਿੱਚ ਚੱਲ ਰਹੇ ਸੀਗੇ, ਤੇ ਉਹਨੇ ਮੈਨੂੰ ਬੈੱਡ ਦੇ ਉੱਪਰ ਪਾਇਆ ਤੇ ਉਸਨੇ ਮੈਥੋਂ, ਜਦੋਂ ਮੈਂ ਸੌ ਗਿਆ ਮਤਲਬ ਮੇਰਾ ਕੌਨਸ਼ੀਅਸ ਸੌ ਗਿਆ, ਤਾਂ ਉਸਨੇ ਮੈਥੋਂ ਜਿਹੜੀਆਂ ਗੱਲਾਂ ਪੁੱਛੀਆਂ ਉਹਦੇ ਵਿੱਚ ਉਸਨੇ ਮੈਨੂੰ ਕਿਤੇ ਪੁੱਛਿਆ ਕਿ ਤੇਰਾ ਆਈਡੀਅਲ ਕੌਣ ਹੈਗਾ, ਕਿਸ ਤੋਂ ਤੂੰ ਸਿੱਖਿਆ ਕੀ ਮਤਲਬ, ਉੱਥੇ ਮੈਂ ਭਗਵੰਤ ਮਾਨ ਦਾ ਨਾਂ ਲੈਤਾ ਅੱਛਾ ਕੌਨਸ਼ੀਅਸ ਨਹੀਂ ਅਨਕੌਨਸ਼ੀਅਸਲੀ। ਹੁਣ ਉਹਦੇ ਨਾਲ ਵਿਚਰਿਆ ਕਾਲਜ ਟਾਈਮ ਦੇ ਵਿੱਚ, ਤੇ ਉਸ ਦੀਆਂ ਉਹ ਐਕਟੀਵਿਟੀਜ਼ ਦੇਖੀਆਂ ਕਿ ਯਾਰ ਕਿੱਦਾਂ ਮਤਲਬ ਲੰਘ ਜਾਣਾ ਵਿੱਚ ਦੀ ਨੇਰੀ ਬਣ ਕੇ, ਹਨਾ। ਸੋ ਉਹ ਚੀਜ਼ ਇੰਸਪਾਇਰ ਕਰਦੀ ਆ। ਮੈਂ ਤੁਹਾਡੀ ਗੱਲ, ਉਹ ਜੇ ਹਾਂ ਮੈਂ ਕੱਟਦਾ ਤੁਹਾਡੀ ਗੱਲ, ਜਦੋਂ ਅਸੀਂ ਰਾਜਨੀਤੀ ਵਿੱਚ ਨਹੀਂ ਸੀ, ਨੇੜੇ ਤੇੜੇ ਵੀ ਨਹੀਂ ਸੀਗੇ ਅਸੀਂ ਭਗਵੰਤ ਮਾਨ, ਅਤੇ ਇੱਕੋ ਇੱਕ ਬੰਦਾ ਸੀ ਜਿਹੜਾ ਉਸ, ਕਿਉਂਕਿ ਪ੍ਰੋਗਰਾਮ ਅਸੀਂ ਸਾਰੀਆਂ ਪਾਰਟੀਆਂ ਦੇ ਕਰਦੇ, ਸੁਖਵੀਰ ਬਾਦਲ ਦੇ ਪ੍ਰੋਗਰਾਮ ਦਿੱਲੀ ਕੋਈ ਕਰ ਰਹੇ ਸੀ ਅਕਾਲੀ ਦਲ ਦੀਆਂ, ਜਦੋਂ ਵੋਟਾਂ ਵੋਟਾਂ ਸੀਗੀਆਂ ਤਾਂ ਸਾਨੂੰ ਬੁੱਕ ਕੀਤਾ ਸੀ, ਅਤੇ ਭਗਵੰਤ ਮਾਨ ਇੱਕੋ ਇੱਕ ਬੰਦਾ ਸੀ ਜਿਹੜਾ ਕੌਨਫੀਡੈਂਸ ਨਾਲ ਸੁਖਵੀਰ ਬਾਦਲ ਦੇ ਮੋਢੇ ਦੇ ਹੱਥ ਰੱਖ ਕੇ ਗੱਲ ਕਰਦਾ ਸੀ। ਹਾਂ ਇਹ ਬੜੀਆਂ ਵੱਡੀਆਂ ਮਤਲਬ ਕਾਲਜ ਦੇ ਵਿੱਚ ਤੁਰਿਆ ਜਾਂਦਾ ਬੰਦਾ, 10 ਬੰਦੇ ਉਹਦੇ ਨਾਲ ਉਦਾਂ ਹੀ ਤੁਰ ਪੈਂਦੇ, ਨਾਲੇ ਉਹਦਾ ਔਰਾ ਇੰਨਾ ਸਟਰੋਂਗ। ਹਾਂ, ਪੁਲਿਸ ਵਾਲਿਆਂ ਨਾਲ ਰਾਹ ਦੇ ਵਿੱਚ ਪੁਲਿਸ ਵਾਲਾ ਕੋਈ ਗਲਤ ਕਰ ਰਿਹਾ ਉਹਨਾਂ ਪੰਗਾ ਲੈਣਾ, ਉਹਨੂੰ ਕੁਛ ਸਮਝਾਉਣਾ ਵੀ ਤੂੰ ਗਲਤ ਕਰ ਰਿਹਾ, ਇਹ ਚੀਜ਼ਾਂ ਹਰ ਇੱਕ ਬੰਦੇ ਦੇ ਵਿੱਚ ਨਹੀਂ ਹੈਗੀਆਂ। ਅਤੇ ਹੁਣ ਸਵਾਲ ਜਿਹੜਾ ਉਹੀ ਖੜਾ ਕਿ ਤੂੰ ਰਾਜਨੀਤੀ ਵਿੱਚ ਵੀ ਕੀ ਤੁਹਾਨੂੰ ਲੱਗਦਾ ਕਿ ਵਨ ਮੈਨ ਆਰਮੀ ਚੱਲ ਸਕਦੀ ਹੈ ਜਾਂ ਰਾਜਨੀਤੀ ਦੇ ਅਸੂਲ ਵੱਖਰੇ ਨੇ? ਨਹੀਂ ਹੋ ਸਕਦੀ ਜੀ ਪੋਸੀਬਲ, ਮੇਰੇ ਜਿੰਨੀ ਥੋਟ ਆ ਜਾਂ ਪਿਛਲਾ ਆਪਾਂ ਨੇ ਜਿੰਨਾ ਕੈਨਾਲਾਈਜ਼ ਕੀਤਾ, ਰਾਜਨੀਤੀ ਦੇ ਵਿੱਚ ਵਨ ਮੈਨ ਆਰਮੀ ਤਾਂ ਨਹੀਂ ਹੋ ਸਕਦੀ, ਬਿਕੋਜ਼ ਡੈਮੋਕ੍ਰੇਸੀ ਆ ਸਾਡੇ ਮੁਲਕ ਦੇ ਵਿੱਚ, ਔਰ ਡੈਮੋਕ੍ਰੇਸੀ ਦੇ ਵਿੱਚ ਹਰ ਤਰ੍ਹਾਂ ਦੀ ਥੋਟ ਆ, ਇੱਕ ਬੰਦੇ ਦੇ ਵਿੱਚ ਸਾਰੀਆਂ ਥੋਟਸ ਡਿਵੈਲਪ ਨਹੀਂ ਹੋ ਸਕਦੀਆਂ। ਜਦੋਂ 10 ਬੰਦੇ ਅਲੱਗ ਅਲੱਗ ਥੋਟ ਦੇ ਆ ਕੇ ਬੈਠਣਗੇ, ਉਹਦੇ ਵਿੱਚੋਂ ਕੁਛ ਬਾਹਰ ਆਊਗਾ, ਉਹ ਅਲੱਗ ਅਲੱਗ ਥੋਟ ਦੇ ਨੂੰ ਇਕੱਠਿਆਂ ਬੈਠ ਕੇ ਕੰਮ ਕਰਨਾ ਪੈਣਾ, ਨਹੀਂ ਤਾਂ ਦੂਸਰੇ ਇਗਨੋਰਡ ਫੀਲ ਕਰਦੇ ਨੇ। ਹਾਂ ਵਨ ਮੈਨ ਆਰਮੀ ਨੌਰਥ ਕੋਰੀਆ ਦੇ ਵਿੱਚ ਚੱਲ ਸਕਦੀ ਹੈ, ਚਾਈਨਾ ਦੇ ਵਿੱਚ ਚੱਲ ਸਕਦੀ ਹੈ, ਰਸ਼ੀਆ ਦੇ ਵਿੱਚ ਚੱਲ ਸਕਦੀ ਹੈ, ਪਰ ਸਾਡੇ ਮੁਲਕ ਦੇ ਵਿੱਚ ਇਹ ਪੋਸੀਬਲ ਨਹੀਂ ਹੈ, ਤਾਂ ਸਾਨੂੰ ਉਸ ਤਰੀਕੇ ਨਾਲ ਸੋਚਣਾ ਪੈਣਾ ਜੀ। ਬਹੁਤ ਵਧੀਆ, ਬਹੁਤ ਵਧੀਆ ਤੁਸੀਂ ਮੈਂ ਦਿੱਤਾ ਉਹ ਸਲਾਹ ਵੀ ਇਹ ਹੁਣ ਤਾਂ ਸਾਡੇ ਇੱਥੇ ਹੁਣ ਕੁਛ ਲੋਕ ਇਹ ਵੀ ਕਹਿੰਦੇ ਸੀ ਵੀ ਭਗਵੰਤ ਮਾਨ ਦੀ ਸੋਚ ਬਹੁਤ ਵਧੀਆ,
तो पंजाब बारे सोचता पर कल्या सूत नहीं आना। तो हुण मैं जे कांग्रेस दे विच सिद्धू ते प्रगट सिंह आ गए आ तो उन्हां नाल कोलैबोरेशन कर लैणा आम आदमी पार्टी वाले तो कोई बड़ी माड़ी गल नहीं होगी। बिल्कुल कुछ किया जा सकता जी इदां दा रल के करना पर हाँ इन्हों करना मिल के पैना जी। नहीं तो कि मैं सोच रहा कि जो असी ना एक पहला गल की थी मेरे बैक बैक माइंड दे विच चल रही थी गल के आप कहने पिंड दे विच वी एक चंगी किताब छुपा के तो जिहड़ा असी तां असी सोच रहे हैं तो जिहड़ा माड़ा करन वाला गा उन्हें छुपा के वंड देनी आपदे थॉट दे प्रोसैस दे यू नो बिकॉज़ दे आर सो मच प्रोएक्टिव। हमेशा प्रोएक्टिवली अप्रोच रखते हैं तो सानू भी जिहड़ा बंदे ने उस रोशनी की गल करनी आ जिहड़ी मन दे विच जागनी चाहीदी आ लोकां दे विच उहनां नूं भी प्रोएक्टिव अप्रोच दिखाउणी पैणी आ। इह नहीं भी थोड़ा करना। अच्छा ये नाल ही संबंधित एक होर गल जी सानू मैं जो प्रोग्राम किया है तो बहुत सारिया गल आई फिर ये प्रोग्राम जो रिपीट हों तो उदो लोगों को यह लगता भी राई लाइव ही चलता तो उदो भी बहुत सारिया गल फिर मेरे सैल तो मेरा सैल नंबर आता आराम ना उत्थे नाल ये बहुत गल आई तो ब फिर कई लोगों ने यह खदशा जाहिर किया भी असी तो कर लाँगे ये उपराला पिंड वाला भी पिंड पिंड की कमेटी बना के फिर उन्होंने कहो भी जी पार्टी चंगी है उन्होंने पहला उस पार्टी के उन्होंने मिलो बंदे उन्होंने कहो भी असं इदा थोड़ा साथ देवे इस कंडीशन का भी किसी कहें चलो मान लो तुम जब आम नवजोत सिद्धू की या प्रगट सिंह की गल कर लीए उन्होंने जाके क्लीयर करो भी अड़ा साथ देना भी टिकट जी किसी चोर बंद नहीं दोगे साफ बंद टिकट दोगे जो साफ बंद उन्होंने दौ जब भगवंत मान गल कर लो फिर उन्होंने बाले लोगों ने यह भी कहा भी यार असी जो मर्जी कर लीए पंजाब के लोगों की सोच जी मैटैलिटी इतने एक सैट हो चुकी है भी लास्ट मूवमेंट तो फिर उन्होंने दारू दूर लैके या पैसे लैके तो वोटा पा देनिया जी पार्टी उन्होंने करेगी तो ज नंबर दो ते पंजाब दे मेरे ख्याल अजे बहुत सारे पिंड हो 60-70% हो गए जिन्होंने सरपंच के कहण से वोटा पैदा भी सरपंच ने जी पार्टी कहता उन्होंने वोटा पाती पार्टिया वाले फिर सरपंच गंढते हैं सरपंच की सेवा सुख करते हैं पैसे पुआ चाढ़ते हैं करोड़ा तो फिर सरपंच वो कहें इस चीज़ का की हाल है सरपंच के कहे वाला ज खाण पीन के करके वोटा पाने वाला पैसे लैके। मैं अपने पिंड की गल दसा तो अपने पिंड महीना क पहला गल हो रही थी मैं क्या भी की हाल आ मैं अपने दोस्त नूं पुछया पिंड दा वो कहिंदे हाल की हैगा कहिंदे भी हुण 50% अपने पिंड दे लोक जदों भी कोई लीडर आउंदा किसी भी पार्टी दा उहनूं सवाल करन लग गए जिहड़े हत्थ बन्न के खड़े रहिंदे सी ਜਿਹੜੇ ਜਿਹੜਿਆਂ ਨੂੰ ਡਰ ਲੱਗਦਾ ਸੀ ਵੀ ਜੇ ਕਿਤੇ ਕੁਝ ਪੁੱਛ ਲਿਆ ਤਾਂ ਕਿਤੇ ਸਾਨੂੰ ਜੇਲ੍ਹ ਹੀ ਨਾ ਕਰਾ ਦੇਣਗੇ ਅੰਦਰ ਕਰਾ ਦੇਣਗੇ ਕੇਸ ਪਾ ਦੇਣਗੇ ਹਾਂਜੀ ਹਾਂ ਸੋ ਉਹਨਾਂ ਦੀ ਸਮਝ ਇਹ ਜਿਹੜਾ ਕਿਸਾਨ ਮੋਰਚਾ ਹੋਇਆ ਕਿਸਾਨ ਮੋਰਚੇ ਦਾ ਅੱਗੇ ਰਿਜ਼ਲਟ ਕੀ ਆਉਣਾ ਇਹ ਤਾਂ ਨਹੀਂ ਪਤਾ ਪਰ ਕਿਸਾਨ ਮੋਰਚੇ ਨੇ ਲੋਕਾਂ ਦੇ ਅੰਦਰਲੇ ਭਾਵਾਂ ਨੂੰ ਉਹਨਾਂ ਦੇ ਜ਼ੁਬਾਨ ਤੱਕ ਜ਼ਰੂਰ ਲਿਆਂਦਾ ਲੋਕ ਸਵਾਲ ਕਰਨ ਲੱਗ ਗਏ ਅਲੱਗ ਅਲੱਗ ਸੋਸ਼ਲ ਮੀਡੀਆ ਦੇ ਉੱਪਰ ਦੇਖਦੇ ਹਾਂ ਕੁਛ ਇੱਦਾਂ ਦੇ ਪਿੰਡ ਨੇ ਜਿੱਥੇ ਪੋਸਟਰ ਵੱਡੇ ਵੱਡੇ ਬੈਨਰ ਲਾਉਣ ਲੱਗੇ ਪਏ ਨੇ ਕਿ ਲੀਡਰ ਸਾਡੇ ਪਿੰਡ ਦੇ ਵਿੱਚ ਨਹੀਂ ਆਉਣੇ ਚਾਹੀਦੇ ਉਹ ਜਿਹੜੀ ਮੁਹਿੰਮ ਆ ਨਾ ਉਸ ਚੀਜ਼ ਦੇ ਨਾਲ ਲੋਕ ਸੋਚਣ ਕਿ ਉਹਨਾਂ 'ਚ ਹੌਸਲਾ ਡਿਵੈਲਪ ਹੋਊਗਾ ਮੇਰੇ ਖਿਆਲ ਦੇ ਵਿੱਚ ਕੁਛ ਇੱਦਾਂ ਦਾ ਬਹੁਤ ਜ਼ਰੂਰੀ ਆ ਨਹੀਂ ਹੋ ਜਾਏ ਤਾਂ ਵਧੀਆ ਪਰ ਮੈਂ ਗੱਲ ਮੁੱਕਦੀ ਇਹ ਆ ਕੇ ਆ ਵੀ ਜਿਹੜੀਆਂ ਜਦੋਂ ਭਗਵੰਤ ਮਾਨ ਖੜੇ ਸੀ ਭੱਠਲ ਦੇ ਖਿਲਾਫ ਵੋਟਾਂ ਦੇ ਵਿੱਚ ਪੀਪਲਸ ਪਾਰਟੀ ਆਫ ਪੰਜਾਬ ਵੱਲੋਂ ਅਤੇ ਉਦੋਂ ਮੈਂ ਤਜਰਬਾ ਮੇਰਾ ਇਹ ਸੀਗਾ ਵੀ ਜਿਹੜੇ ਵੱਡੇ ਥੰਮ ਨੇ ਨਾ ਜੀ ਵੱਡੀਆਂ ਪਾਰਟੀਆਂ ਉਹ ਪਹਿਲਾਂ ਵਾਚ ਕਰਦੇ ਨੇ ਵੀ ਪਾ ਲਓ ਜਿਹਨੇ ਰੌਲਾ ਪਾਉਣਾ ਜਿਹਨੇ ਖੰਭ ਖਿਲਾਰਨੇ ਖਿਲਾਰ ਲਓ ਸਿਰਫ ਲਾਸਟ ਜਿਹੜੀ ਗੇਮ ਘੁਮਾਉਂਦੇ ਨੇ ਤਿੰਨ ਜਾਂ ਚਾਰ ਲਾਸਟ ਵੀਕ ਜਿਹੜਾ ਵੋਟਾਂ ਵਾਲਾ ਹੁੰਦਾ ਅੰਦਰ ਖਾਤੇ ਗੇਮ ਉਦੋਂ ਘੁਮਾਉਂਦੇ ਨੇ ਉਹਦਾ ਵੀ ਮੈਨੂੰ ਲੱਗਦਾ ਵੀ ਪੰਜਾਬ ਦੇ ਕੋਲ ਹਾਲੇ ਕੋਈ ਹੱਲ ਹੈ ਨਹੀਂ ਤੁਹਾਡਾ ਕੀ ਵਿਚਾਰ ਹੈ। ਦੇਖੋ NRI ਕਰ ਸਕਦੇ ਨੇ ਜੀ ਬਹੁਤ ਕੁਛ ਜੇ NRI ਚਾਹੁਣ ਸਭ ਤੋਂ ਪਹਿਲੀ ਗੱਲ ਤਾਂ ਜਿਹੜੀਆਂ ਦੇਖੋ ਮੈਂ ਮਤਲਬ ਪਰਸਨਲ ਨਾ ਇਹਨੂੰ ਲੈਤਾ ਜਾਵੇ ਮੇਰੇ ਪਰਸਨਲ ਥਾਟਸ ਤੁਸੀਂ ਦੇਖਿਆ ਜਾਵੇ ਤਾਂ ਅੱਜ ਆਸਟ੍ਰੇਲੀਆ ਦੀ ਜੇ ਮੈਂ ਗੱਲ ਕਰਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੀਆਂ ਜਿਹੜੀਆਂ ਬ੍ਰਾਂਚਿਸ ਨੇ ਬਹੁਤ ਸਟਰੋਂਗਲੀ ਕਰ ਚੁੱਕੇ ਨੇ ਉਹ ਆਪਣੀਆਂ ਵਰਕ ਕਰ ਰਹੇ ਨੇ ਕਾਂਗਰਸ ਆਪਣੀ ਜਗ੍ਹਾ ਤੇ ਕਰਨ ਲੱਗੀ ਹੋਈ ਆ ਆਮ ਆਦਮੀ ਪਾਰਟੀ ਨੇ ਅਜੇ ਉਸ ਲੈਵਲ ਤੱਕ ਕੰਮ ਹੀ ਨਹੀਂ ਕੀਤਾ ਸੋਚਿਆ ਵੀ ਨਹੀਂ ਉਸ ਚੀਜ਼ ਦੇ ਵਿੱਚ ਇਸੇ ਤਰ੍ਹਾਂ ਹੀ ਕੋਈ ਹੋਰ ਪਾਰਟੀਆਂ ਨੇ ਹੁਣ ਜਿਹੜੀਆਂ ਉਹ ਦੋ ਪਾਰਟੀਆਂ ਨੇ ਕਿਉਂਕਿ ਉਹ ਬੜੇ ਸਿਸਟਮਿਕਲੀ ਤਰੀਕੇ ਦੇ ਨਾਲ ਚੱਲਦੇ ਨੇ ਉਸ ਤੇ ਥੌਟ ਕੀ ਹੈਗਾ ਹੁਣ ਜੇ ਅਸੀਂ ਕਹੀਏ ਕਿ NRI ਨੇ ਕਰਨਾ ਤਾਂ NRI ਨੂੰ ਵੀ ਅੱਧਿਆਂ ਨੂੰ ਉਹਨਾਂ ਨੇ ਆਪਣੇ ਰੰਗ ਚ ਰੰਗਿਆ ਹੋਇਆ
ਸੋ ਹੁਣ ਉਹ ਜਦੋਂ ਇੱਥੋਂ ਥਾਟ ਲੈ ਕੇ ਜਾਣਗੇ ਤਾਂ ਉਹ ਪਾਰਟੀ ਦੀ ਥਾਟ ਲੈ ਕੇ ਜਾਣਗੇ, ਨਾ ਕਿ ਇਹ ਕਹਿਣਗੇ ਕਿ ਤੁਸੀਂ ਪਰਸਨ ਟੂ ਪਰਸਨ ਵੋਟਿੰਗ ਕਰੋ। ਮੈਂ ਫਿਰ ਵੀ ਰਿਪੀਟ ਕਰਦਾ ਕਿ ਜਦੋਂ ਤੱਕ ਸਾਡੀ ਥਾਟ ਪਰਸਨ ਟੂ ਪਰਸਨ ਨਹੀਂ ਹੋਊਗੀ, ਹਾਂ ਇਹ ਤੇ ਗੱਲ ਆਉਂਦੀ ਹੈ ਕਿ ਜੇ ਉੱਥੇ ਕੋਹਦਾ ਪਾਰਟੀ ਹੋਵੇ ਤਾਂ ਮਿਲਗੋਬਾ ਹੋ ਜਾਊਗਾ, ਉਹ ਅਗਲੀ ਵਾਰੀ ਪਾਰਟੀ ਆਪਣੇ ਆਪ ਸੋਚਣਗੀਆਂ ਕਿ ਮਿਲਗੋਬਾ ਨਾ ਹੋਈਏ, ਅਸੀਂ ਇਸਦਾ ਮੁੱਲ ਪਾਈਏ। ਪਰ ਹਾਂ ਇੱਕ ਥਾਂ ਤੇ ਇੱਦਾਂ ਦਾ ਕਹਿੰਦੇ ਨਹੀਂ ਕਿ ਜੰਪ ਕਰਨ ਵਾਸਤੇ ਨੀਵੇਂ ਦੇ ਵਿੱਚ ਹੋ ਕੇ ਜੰਪ ਕੀਤਾ ਜਾਊਗਾ ਜੋ ਉਸ ਵਾਸਤੇ, ਤਾਂ ਉਦਾਂ ਦਾ ਕੁਝ ਕਰਨਾ ਪੈਣਾ ਸਾਡੇ ਲੋਕਾਂ ਨੂੰ, ਸੋਚਣਾ ਪੈਣਾ। ਔਰ ਮੇਨ ਗੱਲ ਇਹ ਆ ਕਿ ਥੋਟ ਜਿੱਦਾਂ ਹੁਣ ਇਹ ਪੂਰਾ ਕਨਸੈਪਟ ਦੀ ਤੁਸੀਂ ਗੱਲ ਕਰਦੇ ਹੋ, ਸਾਰੇ ਪਿੰਡ ਦੇ ਲੋਕ, ਅੱਜ ਕੱਲ੍ਹ ਸੋਸ਼ਲ ਮੀਡੀਆ ਜੀ ਹੋਰ ਬੜਾ ਮੀਡੀਆ, ਸਾਰੇ ਪਿੰਡ ਦੇ ਲੋਕ ਇਕੱਠੇ ਹੋਣ, ਇਕੱਠੇ ਹੋ ਕੇ ਇੱਕ ਮਤਾ ਪਾਉਣ, ਉਸਦੀ ਵੀਡੀਓ ਰਿਕਾਰਡ ਕਰਨ, ਉਹ ਵੀਡੀਓ ਰਿਕਾਰਡ ਕਰਕੇ ਆਪਣੇ ਸਾਰੇ ਜਿਹੜੇ ਪਾਰਟੀ ਨੇ, ਅਕਾਲੀ ਕਾਂਗਰਸ ਜਿਹੜੇ ਵੀ ਪਾਰਟੀਆਂ ਨੇ, ਸਾਰੀਆਂ ਨੂੰ ਭੇਜ ਦੇਣ ਵੀ ਦਿਸ ਇਜ਼ ਵਾਟ ਵੀ ਵਾਂਟ। ਠੀਕ ਹੈ ਨਾ? ਸੋ ਸਾਡੇ ਪਿੰਡ 'ਚ ਤਾਂ ਬੜੇ ਹੋ ਜੇ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਦਾ ਕੋਈ ਰਿਜ਼ਲਟ ਜਾਂ ਸਾਨੂੰ ਕੋਈ ਆਨਸਰ। ਬਿਲਕੁਲ ਜੀ ਬਿਲਕੁਲ। ਚਲੋ ਇੱਕ ਬ੍ਰੇਕ ਲੈਣੀ ਪੈਣੀ ਹੈ ਜੀ, ਬ੍ਰੇਕ ਤੋਂ ਬਾਅਦ ਫਿਰ ਅਸੀਂ ਗੱਲ ਕਰਾਂਗੇ ਤੁਹਾਡੇ ਬਾਰੇ, ਜਿਹੜੀ ਤੁਹਾਡੀ ਹੋਪ ਸੰਸਥਾ ਹੈਗੀ ਆ ਜਾਂ ਤੁਸੀਂ ਜਿਹੜੀਆਂ ਕਿਤਾਬ ਵਗੈਰਾ ਛਾਪੀਆਂ ਸੀ, ਬਹੁਤ ਵਧੀਆ ਉਪਰਾਲਾ ਤੁਹਾਡਾ, ਉਹ ਵੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ। ਇਸੇ ਤਰ੍ਹਾਂ ਤੁਸੀਂ ਬਣੇ ਰਹੋ ਅਤੇ ਸਾਡੇ ਦਰਸ਼ਕਾਂ ਨੂੰ ਵੀ ਦੱਸ ਦਿਓ, ਰੌਬੀ ਬੈਨੀਵਾਲ ਸਾਹਿਬ ਆਸਟ੍ਰੇਲੀਆ ਤੋਂ ਨੇ ਔਰ ਬਹੁਤ ਚੰਗੇ ਕੰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਸਮਾਜ ਸੇਵਾ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਅਤੇ ਨਾਲ ਦੀ ਨਾਲ ਪੰਜਾਬ ਦੇ ਵਾਸਤੇ ਵੀ ਚਿੰਤਤ ਨੇ। ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਆਖਰੀ ਸੈਗਮੈਂਟ ਹੋਏਗਾ, ਉਹਦੇ 'ਚ ਗੱਲਬਾਤ ਹੋਰ ਕਰਾਂਗੇ, ਦੇਖਦੇ ਰਹੋ ਜਸ ਪੰਜਾਬ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ ਜੀ, ਅਤੇ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਰੌਬੀ ਬੈਨੀਪਾਲ, ਸਾਡੇ ਪੁਰਾਣੇ ਮਿੱਤਰ ਔਰ ਨਾਲ ਦੀ ਨਾਲ ਬਹੁਤ ਲੰਬੇ ਸਮੇਂ ਤੋਂ ਮੀਡੀਆ ਦੇ ਅੰਦਰ ਕੰਮ ਕਰ ਰਹੇ ਨੇ, ਆਸਟ੍ਰੇਲੀਆ ਤੋਂ ਐਡੀਲੇਡ ਇਹਨਾਂ ਦਾ ਹੈਗਾ ਆਫਿਸ ਵਗੈਰਾ, ਅਤੇ ਗੱਲਬਾਤ ਪੰਜਾਬ ਬਾਰੇ ਚੱਲ ਰਹੀ ਸੀ ਬ੍ਰੇਕ ਤੋਂ ਪਹਿਲਾਂ। ਹੁਣ ਅਸੀਂ ਥੋੜ੍ਹਾ ਜਿਹਾ ਇਸ ਸੈਗਮੈਂਟ ਦੇ ਵਿੱਚ ਵੱਖਰੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਜੁੜਦੇ ਹਾਂ ਰੌਬੀ ਸਾਹਿਬ ਦੇ ਨਾਲ ਅਤੇ ਗੱਲ ਨੂੰ ਅੱਗੇ ਵਧਾਉਂਦੇ ਹਾਂ। ਜੀ ਰੌਬੀ ਸਾਹਿਬ, ਬਹੁਤ ਵਧੀਆ ਗੱਲਾਂ ਪੰਜਾਬ ਬਾਰੇ, ਕੋਵਿਡ ਬਾਰੇ ਅਵੇਅਰ ਕੀਤਾ ਆਪਾਂ, ਅਤੇ ਹੁਣ ਅਸੀਂ ਇੱਕ ਚੀਜ਼ ਹੋਰ ਜਿਹੜੀ ਅਵੇਅਰ ਕਰਨੀ ਆ, ਉਹ ਵੀ ਇੱਕ ਕਾਫੀ ਵਧੀਆ ਵੀ ਵਿਸ਼ਾ ਕਹਿ ਸਕਦੇ ਹਾਂ, ਚਿੰਤਾ ਵਾਲਾ ਵੀ ਕਹਿ ਸਕਦੇ ਹਾਂ, ਉਹ ਹੈ ਸਮਾਜ ਸੇਵੀ ਜਿਹੜੇ ਹੈਗੇ ਨੇ। ਪਹਿਲਾਂ ਅਸੀਂ ਗੱਲ ਕਰ ਲਏ, ਤੁਸੀਂ ਵੀ ਇੱਕ ਹੋਪ ਨਾਂ ਦੀ ਸੰਸਥਾ ਬਣਾਈ ਆ, ਉਹਦੇ ਬਾਰੇ ਗੱਲ ਕਰਦੇ ਹਾਂ ਕਿ ਉਹ ਸੰਸਥਾ ਤੇ ਕੀ ਕੀ ਕੰਮ ਕਰ ਰਹੀ ਹੈ। ਲੋਕਾਂ ਦੀ ਨਜ਼ਰ ਦੇ ਵਿੱਚ ਉਹ ਬਿਜ਼ਨਸ ਆ ਜੀ, ਜਿੱਦਾਂ ਹੋਰ ਸਾਰੇ ਕਾਰੋਬਾਰ ਕਰਦੇ ਆ ਆਪਾਂ, ਪਰ ਜਦੋਂ ਹੋਰ ਕੋਈ, ਇਹ ਨਹੀਂ ਹੈ ਕਿ ਮੈਂ ਇਕੱਲਾ ਹੀ, ਬਹੁਤ ਸਾਰੇ, ਜਦੋਂ ਕਹੂੰਗਾ ਮੈਂ ਹੋਰ ਕੋਈ ਨਹੀਂ ਕਹੂੰਗਾ, ਕਿ ਬਹੁਤ ਸਾਰੇ ਲੋਕ ਜਦੋਂ ਬਿਜ਼ਨਸ ਦਾ ਡਿਜ਼ਾਇਨ ਮਾਡਲ ਕਰਦੇ ਨੇ ਤਿਆਰ, ਉਹ ਸੋਚਦੇ ਨੇ ਕਿ ਇੰਨਾ ਪੈਸਾ ਲਾਵਾਂਗੇ ਅਤੇ ਇਹਦੇ ਵਿੱਚੋਂ ਇੰਨੇ ਕਮਾਵਾਂਗੇ ਜਾਂ ਇੱਦਾਂ ਦਾ ਇਹਦਾ ਹੋਊਗਾ। ਤਾਂ ਮੇਰੀ ਜਿਹੜੀ ਥੋਟ ਹੈਗੀ ਇਸ ਦੇ ਪਿੱਛੇ ਉਹ ਇਹ ਆ ਕਿ ਵੀ ਮੈਂ ਅੱਜ ਦੀ ਡੇਟ ਦੇ ਵਿੱਚ ਇੰਡਸਟਰੀ ਦੇ ਵਿੱਚ ਟ੍ਰੇਨਿੰਗ ਦੇ ਰਿਹਾ ਉਹਨਾਂ ਲੋਕਾਂ ਨੂੰ ਜਿਹੜੇ ਏਜਡ ਲੋਕਾਂ ਨੂੰ ਜਾ ਕੇ ਸੰਭਾਲਦੇ ਨੇ, ਏਜਡ ਕੇਅਰ ਜਾਂ ਡਿਸੇਬਲ ਲੋਕਾਂ ਨੂੰ ਜਾ ਕੇ ਸੰਭਾਲਦੇ ਨੇ। ਬਾਬਿਆਂ ਦੀ ਦਿੱਤੀ ਹੋਈ ਜਿਹੜੀ ਸਾਨੂੰ ਸੇਵਾ ਭਾਵਨਾ ਗੀ, ਉਹ ਮੈਂ ਉਹਨਾਂ ਦੇ ਵਿੱਚ ਗਿਆਨ ਦੇ ਜਿਹੜੀ ਨੌਲੇਜ ਆ, ਸਕਿੱਲ ਆ ਜਿਹੜੀ ਡਿਪਾਰਟਮੈਂਟ ਵੱਲੋਂ ਸਾਨੂੰ ਐਲੋਕੇਟ ਕੀਤੀ ਗਈ ਉਹਨਾਂ ਨੂੰ ਡਿਲੀਵਰ ਕਰਨ ਵਾਸਤੇ, ਉਹਦੇ ਵਿੱਚ ਅਸੀਂ ਉਹ ਸੇਵਾ ਭਾਵਨਾ ਦੀ ਜਿਹੜੀ ਫੀਲਿੰਗ ਆ ਇੰਜੈਕਟ ਕਰਦੇ ਹਾਂ, ਤਾਂ ਜੋ ਉਹ ਜਦੋਂ ਕਿਸੇ ਰੈਜੀਡੈਂਟਸ ਨੂੰ ਜਾਂ ਕਿਸੇ ਓਲਡ ਪਰਸਨ ਨੂੰ ਜਾ ਕੇ ਦੇਖਣ, ਤਾਂ ਉਹਨਾਂ ਨੂੰ ਜੇ ਉਹ ਅੱਗੋਂ ਉਹਨਾਂ ਨੂੰ ਗਾਲਾਂ ਵੀ ਕੱਢ ਰਿਹਾ ਕਿਉਂਕਿ ਉਹਨਾਂ ਦੀ ਮੈਂਟਲ ਸਥਿਤੀ ਉੱਦਾਂ ਦੀ ਹੁੰਦੀ ਹੈ ਇਸ ਦੇ ਹਿਸਾਬ ਨਾਲ, ਤਾਂ ਵੀ ਉਹਨਾਂ ਦੇ ਅੰਦਰ ਉਹ ਸੇਵਾ ਭਾਵਨਾ ਦੀ ਫੀਲਿੰਗ ਰਹੇ, ਇਹ ਪਹਿਲੀ ਸਟੇਜ ਆ। ਤਾਂ ਅਗਲੀ ਜਿਹੜੀ ਸਟੇਜ ਹੈ ਜਿਸ ਹਿਸਾਬ ਨਾਲ, ਕਿਉਂਕਿ ਜੇ ਬਿਜ਼ਨਸ ਗਰੋ ਕਰੂਗਾ ਤਾਂ ਫਾਈਨੈਂਸਿਸ ਵੀ ਆਉਣਗੇ, ਤਾਂ ਅੱਗੇ ਆ ਕਿ ਮੈਨੂੰ ਇਹ ਦਿਸਦਾ ਕਿ ਅੱਜ ਤੋਂ 15 ਸਾਲਾਂ ਨੂੰ 20 ਸਾਲਾਂ ਨੂੰ ਸਾਡੇ ਆਪਣੇ ਏਜਡ ਕੇਅਰ ਇੱਥੇ ਇਹਨਾਂ ਮੁਲਕਾਂ ਦੇ ਵਿੱਚ ਤਾਂ ਘੱਟੋ ਘੱਟ ਆਸਟ੍ਰੇਲੀਆ ਦੇ ਵਿੱਚ ਤਾਂ ਹੋਣਗੇ, ਕਿਉਂਕਿ ਮੈਂ ਆਪਣੀ ਗੱਲ ਕੀ, ਅਸੀਂ ਏਬਲ ਹਾਂ ਕਿ ਅਸੀਂ ਆਪਣੇ ਆਪ ਨੂੰ ਉਸ ਲੈਵਲ ਤੱਕ ਲੈ ਕੇ ਜਾ ਸਕਦੇ ਹਾਂ ਉਸ ਤੱਕ ਕਿ ਸਾਡਾ ਆਪਣਾ ਕਲਚਰ ਹੋਵੇ ਉਸ ਦੇ ਵਿੱਚ। ਹੁਣ ਜੇ ਮੈਂ ਜਦੋਂ ਮੈਂ ਏਜਡ ਕੇਅਰ ਦੇ ਵਿੱਚ ਹੋਊਂਗਾ ਅਤੇ ਜੇ ਉੱਥੇ ਮੈਨੂੰ ਇੰਗਲਿਸ਼ ਨਿਊਜ਼ ਸੁਣਨੇ ਪਏ ਜਾਂ ਇੰਗਲਿਸ਼ ਨਿਊਜ਼, ਇਹ ਨਹੀਂ ਕਿ ਮੈਨੂੰ ਸਮਝ ਨਹੀਂ ਆਊਗਾ, ਬਿਕੋਜ਼ ਇੱਕ ਚੀਜ਼ ਸਾਨੂੰ ਅੰਡਰਸਟੈਂਡ ਕਰਨੀ ਹੈ, ਜਿਹੜੀ ਤੁਹਾਡੀ ਮਦਰ ਟੰਗ ਆ, ਜਿਹੜੀ ਤੁਹਾਡੀ ਕਲਚਰ ਲੇਅਰ ਆ ਗਈ, ਤੁਹਾਡੇ ਬ੍ਰੇਨ ਦੇ ਪਹਿਲੀ ਲੇਅਰ ਦੇ ਉੱਪਰ ਲਿਖੀ ਗਈ ਆ, ਉਸਦੇ ਉੱਪਰ ਦੇ ਜੋ ਤੁਸੀਂ ਲਿਖਦੇ ਹੋ ਜਦੋਂ ਇੱਕ ਏਜ ਹੁੰਦੀ ਆ, ਉਸ ਤੋਂ ਬਾਅਦ ਤੁਸੀਂ ਉਹ ਭੁੱਲ ਜਾਂਦੇ ਹੋ, ਹਾਂਜੀ, ਫਿਰ ਤੁਸੀਂ ਉਸੇ ਰੀਅਲ ਦੇ ਵਿੱਚ ਆ ਜਾਂਦੇ ਹੋ, ਰੀਅਲ ਮੀਨਸ ਜਿਹੜੀ ਤੁਹਾਡੀ ਮਦਰ ਟੰਗ ਕਹਿ ਲਈਏ ਜਾਂ ਮਦਰ ਕਲਚਰ ਕਹਿ ਲਈਏ ਜੀ। ਸੋ ਜੇ ਤੁਸੀਂ ਉਦਾਂ ਦਾ ਇਨਵਾਇਰਮੈਂਟ ਟੀਵੀ ਦੇ ਉੱਪਰ ਆਲੇ ਦੁਆਲੇ ਦੇਖੋਗੇ ਤਾਂ ਤੁਸੀਂ ਗੁੱਡ ਫੀਲ ਨਹੀਂ ਕਰੋਗੇ, ਇਮੋਸ਼ਨਲੀ ਗੁੱਡ ਫੀਲ ਨਹੀਂ ਕਰੋਗੇ, ਕੱਪੜੇ ਸੋਹਣੇ ਪਾਏ ਹੋਣਗੇ, ਸਾਫ਼ ਸੁਥਰੇ ਹੋਵੋਗੇ। ਤਾਂ ਮੈਂ ਚਾਹੁੰਦਾ ਕਿ ਉਦੋਂ ਤੱਕ ਜਦੋਂ ਤੱਕ ਅਗਲੇ 10-15 ਸਾਲਾਂ ਤੱਕ ਜਦੋਂ ਸਾਡੇ ਲੋਕ ਜਦੋਂ ਉਹਨਾਂ ਏਜ ਕੇਅਰ ਹੋਮਸ ਦੇ ਵਿੱਚ ਹੋਣਗੇ ਤਾਂ ਉੱਥੇ ਸਾਡਾ ਕਲਚਰ ਹੋਵੇ, ਸਾਡੇ ਉੱਥੇ ਸਵੇਰੇ ਭਜਨ ਚੱਲਦੇ ਹੋਣ, ਉੱਥੇ ਸਵੇਰੇ ਗੁਰਬਾਣੀ ਦੀ ਗੱਲ ਹੁੰਦੀ ਹੋਵੇ, ਸਵੇਰੇ ਉੱਥੇ ਉਦਾਂ ਦਾ ਇਨਵਾਇਰਮੈਂਟ ਹੋਵੇ। ਸੋ ਉਹ ਚੀਜ਼ ਬਿਲਡ ਕਰਨ ਵਾਸਤੇ ਜੇ ਮੈਂ ਐਜ ਏ ਪਰਸਨ ਇਕੱਲਾ ਜਾ ਕੇ ਅਪਰੋਚ ਕਰੂੰਗਾ, ਨਹੀਂ, ਪਹਿਲਾਂ ਮੈਨੂੰ ਆਪਣੇ ਆਪ ਨੂੰ ਆਪਣਾ ਕੱਦ ਉਸ ਲੈਵਲ ਤੱਕ ਲੈ ਕੇ ਆਉਣਾ ਜਿੱਥੇ ਜਾ ਕੇ ਮੈਂ ਉਹ ਗੱਲ ਦੱਸ ਸਕਾਂ
क्योंकि मैं अपने वो क्रेडिबिलिटी बिल्ड करूंगा कि ये देखो जी पिछले 10-15 सालों के विच मैं इंडस्ट्री नू आ सब कुछ दिता ते नाउ दिस इज अ बिकॉज आई एम बिलोंग टू दिस कल्चर तो मैं चाहना कि इस तरीके नू इस तरीके नाल लेके अगे जाया जाए। जी जो डिपार्टमेंट है मेरी गल सुन रहा अपने पद्धर से बिजनेस पद्धर से, सो मैं पिछले 5-7 सालों के बिजनेस के विच काम के विच पैसा अपनी जगह पर, बट ये है कि डिपार्टमेंट मैनू परसनली रिकोगनाइज करता कि मैं किदा दे थॉट रखता, जी सो आई नॉट नीड टू कॉल, जो मैं कॉल करता उन्होंने ये कहने की लड़ नहीं है कि दिस इज रॉबी बेनीपाल फ्रॉम दिस, सो रॉबी बेनीपाल तो बाद उन्होंने पता लग जाता कि कौन बंदा और की करता है, जी सो ये गुड फीलिंग है। ये बहुत वधिया। अच्छा एक साढ़े डोनेटर है इतने बहुत वड्डे एल ए दे विच ही, तो वो मतलब उन्होंने ये प्रॉब्लम, वो कहते जी मतलब डोनेट करते हैं हर एक जो कोई आवे तो कोई बंदा आ गया किसी की, उन्होंने ऐड देखी असल टीवी पर भी मैं आ चंगा काम कर रहा, तो उन्होंने उन्होंने आप फोन किया भी मैं तेरा साथ देना चाहना है, तो वो कहते भी मेरे को आ गया, तो वो कहते फलानी जगह उत्थे जरूरत है 2 कमर की $20,000 एक कमरे का हैगा, तो तुम वो कहते चल चार दो मैं पुआ दिना $40,000 लै गए, तो वह कहते उदू बाद ना तो वह कोई पता तो ना कमर का पता कोई, जेडे योजे लोग है फिर जे सही काम करने वाले तो कि असर पाते हैं बहुत ज्यादा पाउंदे ने जी, और मेरे ख्याल दे विच साडी कल्चर दे विच भी ये है कि असी ना असी डोनेट करदे आ, असी पैसा दिंदे आ, उस पैसे नू वरत्या किदां जांदा उहदे वास्ते कोई स्ट्रैटेजी नहीं असी बिल्ड करदे, दान करना जी दसवंध कढ़ना तो कढ दित्ता बस है ना, वो उस तो सही बाद जगह जो लगा कि नहीं लगा वो नहीं देखना। लगा कि नहीं उहनू चेज ही नहीं करना असी, वो और पेन और पेपर तो असी बहुत दूर आ, मतलब जे अमेरिका कनेडा च भी ला लो जां आस्ट्रेलिया च भी ला लो, जिहड़े जदों 10 साल तो बाद बंदा हो जांदा 10 साल तक उन्हों एक दो नोट्स आ जाते हैं, फाइन फून आ जाते हैं, इधर उधर के लीगल ओबलीगेशन दे विचों फेल हो जाता कितों, फिर उन्होंने दोबारा चेंज करनिया पैंदियां, फिर वो पेन पेपर चक्कन लग जाता कि भी यार लिखा पढ़ी उस तो करनी पहले चाहिए है। नहीं है, मतलब लिखना जाओ पेन पेपर के उपर करना सानू असी सीखे नहीं है, सो चीजा है साड़ी साड़े हिस्सा साड़े कल्चर दा हिस्सा है काइंड ऑफ, पर सानू चेंज करना पड़ता। ये भी जो कोई हुंदा इदां दा काम तो जिहड़े हैदां दे हैगे ने हत्थ रंगण वाले 2 नंबर वाले वो पैसा बहुत कमा जांदे, जिहड़े सही काम करन वाले ने उन्हां दे विचारियां दे फेर पल्ले ही लगदे ने जां उन्हां दी सपोर्ट करन वाले, क्योंकि जिहड़े जिवें पहलां आपां गल कीती जिहड़ा बंदा गलत है वो ज़्यादा एक्टिव होएगा ज़्यादा तैयारी दे विच आएगा, ਜਿਹੜਾ ਬੰਦਾ ਸਹੀ ਆ ਤੇ ਇਹਦਾ ਕੋਈ ਹੱਥ। ਹਾਂਜੀ ਜੀ ਬੋਲ ਬੋਲ ਐਗਜ਼ਾਮਪਲ ਦੇਵਾਂ ਮੈਂ ਇਹਦੇ ਨਾਲ ਰਲਦੀ ਜੁਲਦੀ ਐਗਜ਼ਾਮਪਲ ਦੇਵਾਂ, ਅਮਰੀਕਾ ਕੈਨੇਡਾ ਦੇ ਵਿੱਚ ਇਦਾਂ ਦੀ ਚੀਜ਼ ਹੁੰਦੀ ਨਹੀਂ, ਸਾਡੇ ਆਸਟ੍ਰੇਲੀਆ ਦੇ ਵਿੱਚ ਡਿਸੇਬਿਲਿਟੀ ਸਕੀਮ ਚਲਾਈ ਆ ਪਿਛਲੇ 5-7 ਸਾਲ ਹੋਏ ਨੇ ਇੱਥੋਂ ਦੀ ਗਵਰਨਮੈਂਟ ਨੇ, ਸੋ ਡਿਸੇਬਿਲਿਟੀ ਸਕੀਮ ਦੇ ਵਿੱਚ ਕੀ ਹੋਇਆ ਕਿ ਇੱਕ ਪਰਸਨ ਨੂੰ ਮਿਲੀਅਨਸ ਡਾਲਰ ਵੀ ਐਲੋਕੇਟ ਹੋਏ ਨੇ, ਜਿਹੜਾ ਬੰਦਾ ਡਿਸੇਬਲ ਆ ਉਹ ਇੰਟੈਲੈਕਚੁਅਲ ਡਿਸੇਬਲ ਹੋ ਸਕਦਾ ਕਿਸੇ ਤਰ੍ਹਾਂ ਦੀ ਡਿਫਰੈਂਟ ਡਿਫਰੈਂਟ ਤਰ੍ਹਾਂ ਦੀ ਡਿਸੇਬਿਲਿਟੀਜ਼ ਨੇ, ਸੋ ਇਹ ਹੁਣ ਬਹੁਤ ਲੌਂਗ ਟਰਮ ਤੱਕ ਚੱਲਣਾ, ਗਵਰਨਮੈਂਟ ਨੇ 700 million ਪਤਾ ਨਹੀਂ ਕਿੰਨੇ ਜ਼ਿਆਦਾ ਪੈਸੇ ਐਲੋਕੇਟ ਕੀਤੇ ਹੋਏ ਨੇ, ਔਰ ਹਰ ਸਾਲ ਪਿਛਲੀ ਵਾਰੀ 50% ਵੀ ਨਹੀਂ ਯੂਜ਼ ਕਰ ਸਕੇ, ਅੱਛਾ ਤੇ ਉਹ ਇੰਨਾ ਜ਼ਿਆਦਾ ਪੈਸਾ ਦੇਣਾ ਚਾਹੁੰਦੀ ਹੈ ਤਾਂ ਹੁਣ ਉਸਦੇ ਪ੍ਰੋਵਾਈਡਰਸ ਬਣਾਏ ਨੇ, ਮੇਰਾ ਇੱਕ ਨੌਨ ਪ੍ਰੋਵਾਈਡਰਸ ਨੂੰ ਮੈਂ ਸਵਾਲ ਪੁੱਛਦਾ ਉਹ ਵੀ ਸੁਣਦਾ ਹੋਣਾ ਪਰ ਆਫ ਕੋਰਸ ਬਾਈ ਦੈਟਸ ਰੋਂਗ ਹੈ ਨਾ, ਮੈਂ ਕੋਰਸ ਡਿਲੀਵਰ ਕਰਦਾ ਤੇ ਉਹ ਚ ਮੈਡੀਕੇਸ਼ਨ ਦੀ ਗੱਲ ਹੁੰਦੀ ਆ, ਇੱਕ ਬੰਦਾ ਜਿਹੜਾ ਇੱਕ ਬਹੁਤ ਵਧੀਆ ਬਿਜ਼ਨਸ ਰਨ ਕਰ ਰਿਹਾ ਤੇ ਉਸ ਨੂੰ ਇਸ ਨੇ ਇੰਨਾ ਵੀ ਨਹੀਂ ਪਤਾ ਕਿ ਮੈਡੀਕੇਸ਼ਨ ਦੇ ਕੋਰਸ ਦੇ ਵਿੱਚ ਮੈਂ ਜਦੋਂ ਕਿਸੇ ਨੂੰ ਹਾਇਰ ਕਰਦਾ ਤਾਂ ਕੀ ਦੇਖਣਾ, ਇਹ ਨਹੀਂ ਹੈ ਕਿ ਉਹਦੇ ਕੋਲ ਬੰਦੇ ਹੈਗੇ ਦੇਖਣ ਵਾਲੇ, ਅੱਛਾ ਮੀਨਸ ਉਹਦਾ ਫੋਕਸ ਸਿਰਫ ਕਿੰਨੇ ਪੈਸੇ ਆ ਪੈਸੇ ਰਹੇ ਨੇ, ਆਏ ਹਾਂ ਕਿੰਨੇ ਬਚਾਏ ਜਾ ਰਹੇ ਨੇ ਤੇ ਕਿੰਨੇ ਅੱਗੇ ਲਗਾਏ ਜਾ ਰਹੇ ਨੇ ਹੈ ਨਾ, ਬਸ ਉੱਥੇ ਆ ਸਿਰਫ ਇਹੀ ਆ, ਤਾਂ ਸਰਵਿਸ ਉਹਦੀ ਵਜ੍ਹਾ ਨਾਲ ਜਿਸ ਵਾਸਤੇ ਉਸਨੂੰ ਗਵਰਨਮੈਂਟ ਨੇ ਅਸਾਈਨ ਕੀਤਾ ਉਹ ਸਰਵਿਸ ਕੀ ਆ, ਉਹ ਸਰਵਿਸ ਦੇ ਕਿਹੜੇ ਕਿਹੜੇ ਹੋ ਨੇ, ਕਿੱਦਾਂ ਮੈਂ ਬੈਟਰ ਸਰਵਿਸ ਦੇਦਾ ਉਹਦੇ ਬਾਰੇ ਉਹਨੂੰ ਪਤਾ ਤੱਕ ਨਹੀਂ ਹੈ, ਸੋ ਜਦੋਂ ਇਹ ਚੀਜ਼ਾਂ ਆਉਣ ਵਾਲੇ ਟਾਈਮ ਦੇ ਵਿੱਚ ਜੇ ਕੋਈ ਖੁਦਾ ਨਾ ਖਾਸਤਾ ਕੋਈ ਸਕੈਮਰ ਦੇ ਰੂਪ ਦੇ ਵਿੱਚ ਬਾਹਰ ਨਿਕਲਿਆ ਆਇਆ ਜਿਹਦੀ ਸਕਿਨ ਬਰਾਊਨ ਹੋਈ ਤਾਂ ਉਹ ਜਿਹੜਾ ਧੱਬਾ ਉਹ ਸਾਰੇ ਕਮਿਊਨਿਟੀ ਦੇ ਮੂੰਹ ਤੇ ਲੱਗਣਾ, ਨਾ ਕਿ ਲੱਗਣਾ, ਬਿਲਕੁਲ ਬਿਲਕੁਲ। ਅੱਛਾ ਹੁਣ ਅਸੀਂ ਅਖੀਰ ਦੇ ਵਿੱਚ ਗੱਲ ਕਰਨੀ ਚਾਹਾਂਗੇ ਬੁੱਕ ਜਿਹੜੀ ਤੁਸੀਂ ਛਪਵਾਈ ਸੀ ਤੇ ਉਹਦਾ ਕੀ ਰਿਸਪੌਂਸ ਰਿਹਾ, ਕਿੰਨਾ ਕੁ ਉਹਦਾ ਅਸਰ ਹੋਇਆ ਲੱਗਦਾ ਲੋਕਾਂ ਤੇ, ਕਿੰਨੀ ਕੁ ਸਰਕੂਲੇਟ ਹੋਈ, ਬੁੱਕ ਦਾ ਨਾਮ ਵੀ ਦੁਬਾਰਾ ਦੱਸ ਦਿਓ, ਸਾਰਾ ਡਿਟੇਲ ਥੋੜੀ ਦੁਬਾਰਾ ਦੱਸ ਦਿਓ। ਹਾਂਜੀ ਦੋ ਬੁੱਕ ਉਹ ਰਿਸ਼ੀ ਗੁਲਾਟੀ ਜੀ ਉਹਨਾਂ ਨੇ ਲਿਖੀਆਂ 2 ਬੁੱਕ, ਇੱਕ ਜ਼ਿੰਦਗੀ ਅਜੇ ਬਾਕੀ ਹੈ ਤਾਂ ਇੱਕ ਆਕਰਸ਼ਣ ਦਾ ਸਿਧਾਂਤ, ਜਿਹੜੀ ਕਿ ਬੇਸਿਕਲੀ ਤੁਸੀਂ ਆਕਰਸ਼ਣ ਦਾ ਸਿਧਾਂਤ ਜਿਹੜੀ ਬੁੱਕ ਆ ਗਈ ਉਹ ਬਹੁਤ ਵਧੀਆ ਅੰਦਰੋਂ ਤੁਹਾਨੂੰ ਲਾਈਟਨ ਅਪ ਕਰਨ ਵਾਸਤੇ ਕਿ ਤੁਸੀਂ ਤੁਹਾਡੇ 'ਚ ਕਾਬਲੀਅਤ ਕੀ ਹੈ, ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਇਹ ਇਸ ਦੇ ਅੰਦਰ ਜਿਹੜਾ ਛੋਟਾ ਜਿਹਾ ਪੀਸ ਆ ਦਿਮਾਗ ਦਾ
ਉਹਨੂੰ ਉਹਦੇ ਤੇ ਅਸੀਂ ਬਿਲਕੁਲ ਕੰਮ ਨਹੀਂ ਕਰਦੇ, ਅਸੀਂ ਜੀ ਸਰੀਰ ਦੀ ਤੰਦਰੁਸਤੀ ਸਾਰੇ ਕਰਦੇ ਹਾਂ। ਅਸੀਂ 2 ਮਿੰਟ, 5 ਮਿੰਟ, 10 ਮਿੰਟ, ਘੰਟਾ ਜੇ ਅਸੀਂ ਮੈਡੀਟੇਸ਼ਨ ਕਰ ਲੈਂਦੇ ਹਾਂ ਜਿੱਥੇ ਅਸੀਂ ਜ਼ੀਰੋ ਲੈਵਲ ਤੇ ਰਹਿੰਦੇ ਹਾਂ ਆਪਣੇ ਦਿਮਾਗ ਨੂੰ, ਜਿੱਥੇ ਅਸੀਂ ਕੋਈ ਥਾਟ ਹੀ ਨਾ ਹੋਵੇ, ਉਹ ਤੁਸੀਂ ਉਸਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ, ਤੁਹਾਡੇ ਅੰਦਰ ਥਾਟ ਕਿੱਦਾਂ ਆਉਂਦੇ ਨੇ, ਉਹਦੇ ਵਿੱਚ ਕੁਆਲਿਟੀ ਥਾਟ ਕਿੱਦਾਂ ਰੱਖਣੇ ਨੇ। ਅੱਜ ਕੱਲ੍ਹ ਇਹ ਹਾਲ ਹੋਇਆ ਪਿਆ ਕਿ ਲੋਕ ਇਨਫੋਰਮੇਸ਼ਨ ਬਹੁਤ ਜ਼ਿਆਦਾ ਆ ਰਹੀ ਹੈ ਤੁਹਾਡੇ ਵੱਲ ਨੂੰ ਭਾਜੀ, ਜੀ ਉਸਨੂੰ ਤੁਸੀਂ ਫਿਲਟਰ ਕਿੱਦਾਂ ਕਰਨਾ ਤਾਂ ਜੋ ਤੁਸੀਂ ਉਨੀ ਇਨਫੋਰਮੇਸ਼ਨ ਹੀ ਇਨਹੇਲ ਕਰੋ ਜਿੰਨੀ ਤੁਹਾਨੂੰ ਚਾਹੀਦੀ ਹੈ ਤੁਹਾਡੇ ਦਿਮਾਗ ਦੇ ਵਿੱਚ, ਤਾਂ ਜੋ ਬਿਲਕੁਲ ਉਹ ਓਵਰਲੋਡ ਨਾ ਹੋਵੇ। ਸੋ ਇਦਾਂ ਦੀਆਂ ਸਾਰੀਆਂ ਟੈਕਨੀਕਸ ਉਸ ਬੁੱਕ ਦੇ ਵਿੱਚ ਦੱਸੀਆਂ ਗਈਆਂ ਨੇ। ਬਹੁਤ ਸਾਰੇ ਲੋਕਾਂ ਨੂੰ ਉਹਨੇ ਜਿਹੜੀ ਸਾਨੂੰ ਫੀਡਬੈਕ ਮਿਲਦੀ ਹੈਗੀ, ਬਹੁਤ ਸਾਰੇ ਲੋਕਾਂ ਨੂੰ ਲਾਈਟਨ ਅਪ ਕੀਤਾ, ਲੋਕਾਂ ਨੇ ਜ਼ਿੰਦਗੀ ਨੂੰ ਜ਼ਿੰਦਾ ਦਿਲੀ ਨਾਲ ਜਿਉਣ ਦੀ ਗੱਲ ਕੀਤੀ ਆ। ਕਿਉਂਕਿ ਜਦੋਂ ਤੁਹਾਡੀ ਜੇਬ 'ਚ 4 ਪੈਸੇ ਹੋਣ ਤਾਂ ਬੰਦਾ ਹਰੇਕ ਹਰ ਤਰ੍ਹਾਂ ਦੀ ਗੱਲ ਕਰ ਲੈਂਦਾ, ਪਰ ਜਦੋਂ ਨਹੀਂ ਹੈ, ਜਦੋਂ ਤੁਸੀਂ ਔਖੇ ਟਾਈਮ 'ਚ ਜੇ ਤੁਸੀਂ ਉਦੋਂ ਉਦਾਂ ਦੀ ਥਾਟ ਰੱਖਦੇ ਹੋ, ਦੈਟ ਮੀਨਸ ਯੂ ਆਰ ਡੂਇੰਗ ਸਮਥਿੰਗ ਗੁੱਡ ਰੀਅਲੀ। ਸੋ ਬੁੱਕ ਬਹੁਤ ਵਧੀਆ ਜਿਹੜਾ ਆਪਣਾ ਯੋਗਦਾਨ ਪਾ ਰਹੀ ਹੈ ਜੀ। ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਆਪਾਂ ਗੱਲਾਂ ਬਾਤਾਂ ਜਿਹੜੀਆਂ ਕੀਤੀਆਂ ਹੈਗੀਆਂ, ਅਤੇ ਨਾਲ ਦੀ ਨਾਲ ਅਸੀਂ ਫਿਰ ਇਸੇ ਤਰ੍ਹਾਂ ਜੁੜਦੇ ਰਹਾਂਗੇ ਜੀ ਸਾਡੇ ਦਰਸ਼ਕਾਂ ਵਾਸਤੇ, ਕਿਉਂਕਿ ਜਦੋਂ ਆਪਾਂ ਗੱਲਾਂ ਕਰਦੇ ਤਾਂ ਉਦੋਂ ਬਾਅਦ ਲੋਕ ਡਿਸਕਸ ਵੀ ਕਰਦੇ ਨੇ ਵੀ ਜਿਵੇਂ ਰੋਬੀ ਬੈਨੀਪਾਲ ਨੇ ਆਹ ਗੱਲ ਕਹੀ ਸੀ ਉਵੇਂ ਇਹਨੂੰ ਐਂ ਕਰ ਲਈਏ ਅਤੇ ਇੱਦਾਂ ਹੋ ਸਕਦਾ। ਸੋ ਵਧੀਆ ਲੱਗਦਾ ਤੁਹਾਡੇ ਨਾਲ ਗੱਲ ਕਰਕੇ, ਮੈਨੂੰ ਵੀ ਅਤੇ ਸਾਡੇ ਦਰਸ਼ਕਾਂ ਨੂੰ ਵੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਰ। ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ। ਰੋਬੀ ਬੈਨੀਪਾਲ ਆਸਟ੍ਰੇਲੀਆ ਤੋਂ ਸਾਡੇ ਨਾਲ ਜੁੜੇ ਹੋਏ ਸੀ, ਬਹੁਤ ਵਧੀਆ ਗੱਲਾਂ ਚੱਲ ਰਹੀਆਂ ਸੀਗੀਆਂ, ਅਤੇ ਗਾਹੇ ਵਗਾਹੇ ਅਸੀਂ ਇਹਨਾਂ ਨੂੰ ਸਕਾਈਪ 'ਤੇ ਲੈ ਕੇ ਅਤੇ ਤੁਹਾਡੇ ਨਾਲ ਸਾਂਝਾ ਪਾਈ ਦੀਆਂ ਨੇ, ਤੋਰ ਇਹ ਸਾਂਝਾ ਤੁਸੀਂ ਪਸੰਦ ਵੀ ਕਰਦੇ ਹੋ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਉਮੀਦ ਕਰਦਾ ਇਹਦਾ ਪ੍ਰੋਗਰਾਮ ਵੀ ਤੁਹਾਨੂੰ ਵਧੀਆ ਲੱਗਿਆ ਹੋਏਗਾ ਜੀ। ਈਮੇਲ ਕਰ ਸਕਦੇ ਹੋ ਕਿਸੇ ਵੀ ਗੱਲਬਾਤ ਵਾਸਤੇ, ਐਡ ਦੇਣੀ ਆ, ਬਿਜ਼ਨਸ ਦੀ ਪ੍ਰਮੋਸ਼ਨ ਕਰਨੀ ਆ, ਤਾਂ jaggi@jasbroadcasting.com ਜਾਂ ਫਿਰ info@jasbroadcasting.com ਈਮੇਲ ਹੈ। ਫੇਸਬੁੱਕ 'ਤੇ ਵੀ ਸੁਨੇਹਾ ਛੱਡ ਸਕਦੇ ਹੋ, ਵਟਸਐਪ ਹੈਗਾ, ਇੰਸਟਾਗ੍ਰਾਮ ਹੈਗਾ, ਸਾਰੇ ਕਿਤੇ ਵੀ ਸੁਨੇਹਾ ਛੱਡ ਸਕਦੇ ਹੋ। ਅਤੇ ਨਾਲ ਦੀ ਨਾਲ ਮੇਰਾ ਸੈੱਲ ਨੰਬਰ ਤਕਰੀਬਨ ਸਭ ਕੋਲ ਹੈਗਾ, 209-450-3362, ਕਿਤੇ ਵੀ ਸੰਪਰਕ ਕਰ ਸਕਦੇ ਹੋ। ਅਖੀਰ ਦੇ ਵਿੱਚ ਸਭ ਦਾ ਬਹੁਤ ਬਹੁਤ ਧੰਨਵਾਦ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੇ ਸਰਬੱਤ ਦਾ ਭਲਾ।